ਇੱਕ ਓਅੰਕਾਰ ਸਤਿਗੁਰ ਪ੍ਰਸਾਦ ਆਸਾ ਮਹਲਾ ਚੌਥਾ ਸ਼ੰਤ ਕਰ ਚੌਥਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਹਰ ਅੰਮ੍ਰਿਤ ਪਿੰਨੇ ਲੋਇਣਾ ਹਰ ਅੰਮ੍ਰਿਤ ਪਿੰਨੇ ਲੋਇਣਾ ਮਨ ਪ੍ਰੇਮ ਰਤਨਾ ਰਾਮ ਰਾਜੇ ਮਨ ਰਾਮ ਕਸਵਟੀ ਲਾਇਆ ਕੰਚਨ ਸੋਹਿਨਾ ਗੁਰਮੁਖ ਲੰਗ ਚਲੂ ਲਿਆ ਮੇਰਾ ਮਨ ਤਨ ਪਿੰਨਾ ਜਨ ਨਾਨਕ ਮੁਸਕ ਚਕੁਲਿਆ ਸਭ ਜਨਮ ਤਨ ਤੰਨਾ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭੰਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਵਾਰ ਸਲੋਕਾਂ ਨਾਲ ਸਲੋਕ ਹੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਇਸ ਰਾਜੇ ਕੀ ਧੁਨੀ ਸਲੋਕ ਮਹਲਾ ਪਹਿਲਾ ਬਲਿਹਾਰੀ ਗੁਰੇ ਆਪਣੇ ਦਿਹਾੜੀ ਸਦਵਾਰ ਜਿਨ ਮਾਨਸ ਤੇ ਦੇਵਤੇ ਕੀ ਏ ਕਰਤ ਨ ਲਾਗੀ ਵਾਰ ਮਹਲਾ ਦੂਜਾ ਜੇ ਸੋਚੰਦਾ ਉਗਵੈ ਸੂਰਜ ਚੜੈ ਹਜ਼ਾਰ ਇਤੇ ਚਾਨਣ ਹੋਦਿਆਂ ਗੁਰਬਿਨ ਘੋਰ ਅੰਧਾਰ ਮਹਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਣਾ ਸੋਚੇ ਛੁੱਟੇ ਤਿਲ ਬੁਆੜ ਜਿਉ ਸੁਣੇ ਅੰਦਰ ਖੇਤ ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੋ ਨਾ ਫਲੀਏ ਫੁਲੀਏ ਬੱਪੜੇ ਭੀਤਨ ਵਿੱਚ ਸੁਆ ਪੌੜੀ ਆਪਣੇ ਆਪ ਸਾਜਿਓ ਆਪਣੇ ਰਚਿਓ ਨਾਉ ਦੁਇ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ ਦਾਤਾ ਕਰਤਾ ਆਪ ਤੂੰ ਤੁਸ ਦੇਵੈ ਕਰੈ ਪਸਾਉ ਤੂੰ ਜਾਣੋਈ ਸਭ ਸੈ ਦੇ ਲੈਸੈ ਜਿੰਦ ਕਵਾਉ ਕਰ ਆਸਣ ਡਿਠੋ ਚਾਉ ਡਿਠੋ ਚਾਉ ਕਰ ਆਸਣ ਡਿਠੋ ਚਾਉ ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣੀਆਂ ਰਾਮ ਰਾਜੇ ਜਿਸ ਲਾਗੀ ਪੀਰ ਪੇਰਮ ਕੀ ਸੋ ਜਾਣੈ ਜਰੀਆ ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰੀਆ ਨਾਨਕ ਸਤਿਗੁਰ ਮੇਲ ਹਰ ਜਗ ਦੋਤਰ ਤਰੀਆ ਸਲੋਕ ਮਹਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਿਮੰਡ ਸੱਚੇ ਤੇਰੇ ਲੋਕ ਸੱਚੇ ਆਕਾਰ
ਸੱਚੇ ਤੇਰੇ ਕਰਨੇ ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਵਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮ ਸੱਚਾ ਨਿਸ਼ਾਨ ਸੱਚੇ ਤੁਦੇ ਆਖਿਆ ਲੱਖ ਕਰੋੜ ਸੱਚੇ ਸਭ ਤਾਣ ਸੱਚੇ ਸਭ ਜੋਰ ਸੱਚੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸੱਚ ਤੇ ਆਇਨ ਸੱਚ ਜੋ ਮਰਜੀ ਵੱਡੀ ਵਡਿਆਈ ਜਾਂ ਵੱਡਾ ਨਾਉ ਵੱਡੀ ਵਡਿਆਈ ਜਾਂ ਸੱਚ ਨਿਆਉ ਵੱਡੀ ਵਡਿਆਈ ਜਾਂ ਨਿਹਚਲ ਥਾਉ ਵੱਡੀ ਜਾਂ ਵਡਿਆਈ ਜਾਣ ਲਾਓ ਵੱਡੀ ਵਡਿਆਈ ਬੁੱਝੈ ਸਭ ਪਹਾਉ ਵੱਡੀ ਵਡਿਆਈ ਜਾਂ ਪੁੱਛਣਾ ਦਾਰ ਵੱਡੀ ਵਡਿਆਈ ਜਾਂ ਆਪੇ ਆਪ ਨਾਨਕ ਕਾਰਨਾ ਕਥਨੀ ਜਾਏ ਕੀਤਾ ਕਰਣਾ ਸਰਬ ਰਜਾਏ ਮਹਲਾ ਦੂਜਾ ਇਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ ਇੱਕ ਨਾ ਹੁਕਮ ਸਮਾਏ ਲੈ ਇੱਕ ਨਾ ਹੁਕਮੇ ਕਰੇ ਵਿਨਾਸ਼ ਇੱਕ ਨਾ ਭਾਣੇ ਕੱਢ ਲਏ ਇੱਕ ਨਾ ਮਾਇਆ ਵਿੱਚ ਨਿਵਾਸ ਇੱਕ ਨਾ ਮਾਇਆ ਵਿੱਚ ਨਿਵਾਸ ਇਹ ਆਖ ਨਾ ਜਾ ਪਈ ਜੇ ਕਿਸੇ ਆਣੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ ਪੌੜੀ ਨਾਨਕ ਜੀ ਉਪਾਏ ਕੈ ਲਿਖਨਾਵੈ ਸੱਚੇ ਹੀ ਸੱਚ ਨਿਬੜੈ ਚੁਣ ਵਖ ਕੱਢੇ ਜੱਜ ਮਲਿਆ ਥਨ ਭਾਇਆ ਕੂੜਿਆ ਮੋਹ ਕਾਲੈ ਦੁਜ ਚੱਲ ਤੇਰੇ ਨਾਇਰ ਤੇ ਸਿਜਣ ਗਏ ਹਾਰ ਗਏ ਸੇ ਠੱਗਣ ਵਾਲਿਆ ਲਿਖਣਾ ਵੈ ਧਰਮ ਬਹਾਲਿਆ ਧਰਮ ਬਹਾਲਿਆ ਲਿਖਣਾ ਵੈ ਧਰਮ ਬਹਾਲਿਆ ਪੌੜੀ ਨਾਨਕ ਜੀ ਉਪਾਏ ਕੈ ਲਿਖਣਾ ਵੈ ਧਰਮ ਬਹਾਲਿਆ ਉਥੇ ਸੱਚੇ ਹੀ ਸੱਚ ਨੇ ਬਿੜਾ ਚੁਣ ਵਖੜੇ ਜਜਮਾਲਿਆ ਥਾਉ ਨ ਪਾਇਨ ਕੂੜਿਆ ਰਮ ਕਾਲੇ ਦੁਜਗ ਚਾਲਿਆ ਤੇਰੇ ਨਾਇਰ ਤੇ ਸਿਜਣ ਗਏ ਹਾਰ ਗਏ ਸੇ ਠੱਗਣ ਵਾਲਿਆ ਲਿਖਣਾ ਵੈ ਧਰਮ ਬਹਾਲਿਆ ਲਿਖਣਾ ਵੈ ਧਰਮ ਬਹਾਲਿਆ ਹਮ ਮੂਰਖ ਮੁਗਦ ਸਰਣਾਗਤੇ ਮਿਲ ਗੋਵਿੰਦ ਰੰਗਾ ਰਾਮ ਰਾਜੇ ਗੁਰਪੂਰੈ ਹਰ ਪਾਇਆ ਹਰ ਭਗਤ ਇੱਕ ਮੰਗਾ ਮੇਰਾ ਮਨ ਤਨ ਵਿਗਾਸਿਆ ਜਪ ਅਨਿਤ ਤਿਰੰਗਾ ਮਿਲ ਸੰਤ ਜਨਾ ਹਰ ਪਾਇਆ ਨਾਨਕ ਸਤਸੰਗਾ ਸ਼ਲੋਕ ਮਹਲਾ ਪਹਿਲਾ ਵਿਸਮਾਦ ਨਾਦ ਵਿਸਮਾਦ ਵੇਦ ਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਲਾਂਘੇ ਫਿਰੈ ਜੰਤ ਵਿਸਮਾਦ ਪਾਉਣ ਵਿਸਮਾਦ ਪਾਣੀ ਵਿਸਮਾਦ ਕੁਨੀ ਖੇਡੈ ਵਿਡਾਣੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਧ ਲਗੈ ਪ੍ਰਾਣੀ ਵਿਸਮਾਦ ਸੰਯੋਗ ਵਿਸਮਾਦ ਵਿਯੋਗ ਵਿਸਮਾਦ ਭੁੱਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਦੂਜਲ ਵਿਸਮਾਦ ਰਾਹ ਵਿਸਮਾਦ ਜਲ ਵਿਸਮਾਦ ਰਾਹ ਵਿਸਮਾਦ ਨੇੜੇ ਵਿਸਮਾਦ ਦੂਰ ਵਿਸਮਾਦ ਦੇਖੈ ਹਾਜ਼ਰਾ ਹਜ਼ੂਰ
ਵੇਖ ਵਿਡਾਣ ਰਹਿਆ ਵਿਸਮਾਰ ਨਾਨਕ ਬੁੱਝਣ ਪੂਰੇ ਭਾਵ ਮਹਲਾ ਪਹਿਲਾ ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਪਉ ਸੁਖ ਸਾਰ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਹਾਨ ਕੁਦਰਤ ਨੇਕੀਆ ਕੁਦਰਤ ਵਧੀਆ ਕੁਦਰਤ ਮਾਨ ਅਭਿਮਾਨ ਕੁਦਰਤ ਪਾਉਣ ਪਾਣੀ ਬਹਿ ਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾ ਹੀ ਪਾਪ ਨਾਨਕ ਹੁਕਮੈ ਅੰਦਰ ਵਖੈ ਵਰਤੈ ਤਾਕੋ ਤਾਕ ਪੌੜੀ ਆਪਣ ਭੋਕੈ ਹੋਏ ਭਸਮੜ ਪਹੋਰ ਸਦਾਇਆ ਵੱਡਾ ਹੋਆ ਦੁਨੀ ਦਾ ਗੱਲ ਸੰਗਲ ਕਤ ਚਲਾਇਆ ਕਿ ਕਰਨੀ ਕੀਤ ਵਾਚੀਐ ਤਹਿਲੇਖਾ ਕਰ ਸਮਝਾਇਆ ਥਾਉ ਨਾ ਹੋਈ ਪਾਉਂਦੀ ਹੁਣ ਸੁਣੀਐ ਕਿਆ ਰੁਆਇਆ ਮਨ ਅੰਦੈ ਜਨਮ ਗਵਾਇਆ ਜਨਮ ਗਵਾਇਆ ਮਨ ਅੰਦੈ ਜਨਮ ਗਵਾਇਆ ਦੀਨ ਦਿਆਲ ਸੁਣ ਬੇਨਤੀ ਹਰ ਪ੍ਰਭ ਹਰ ਰਾਇਆ ਰਾਮ ਰਾਜੇ ਹਉ ਮੰਗੋ ਸਰਣ ਹਰ ਨਾਮ ਕੀ ਹਰ ਹਰ ਮੁਖ ਪਾਇਆ ਭਗਤ ਵਸ਼ਲ ਹਰ ਬਿਰਤ ਹੈ ਹਰ ਲਾਜ ਖਾਇਆ ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ ਨਾਮ ਤਰਾ ਸ਼ਲੋਕ ਮਹਲਾ ਪਹਿਲਾ ਭੈ ਵਿੱਚ ਪਵਣ ਵੈਸ ਦਵਾਓ ਭੈ ਵਿੱਚ ਚੱਲੇ ਲੱਖ ਦਰੀਆਓ ਭੈ ਵਿੱਚ ਅਗਨ ਕੱਢੇ ਵੇਗਾਰ ਭੈ ਵਿੱਚ ਧਰਤੀ ਦੱਬੀ ਪਹਾਰ ਭੈ ਵਿੱਚ ਸੂਰਜ ਭੈ ਵਿੱਚ ਚੰਦ ਭੈ ਵਿੱਚ ਸੂਰਜ ਭੈ ਵਿੱਚ ਚੰਦ ਕੋ ਕਰੋੜੀ ਚਲਤਨਾ ਅੰਤ ਭੈ ਵਿੱਚ ਸਿੱਧ ਬਸੁਰਨਾਥ ਭੈ ਵਿੱਚ ਆਡਾਣੇ ਆਕਾਸ਼ ਭੈ ਵਿੱਚ ਜੋਧ ਮਹਾਬਲ ਸੂਰ ਭੈ ਵਿੱਚ ਆਵਹਿ ਜਾਵਹਿ ਪੂਰ ਸਗਲਿਆਂ ਭਉ ਲਿਖਿਆ ਸਿਰ ਲੀਖ ਨਾਨਕ ਨਿਰਭਉ ਨਿਰੰਕਾਰ ਸਚ ਏਕ ਮਹਲਾ ਪਹਿਲਾ ਨਾਨਕ ਨਿਰਭਉ ਨਿਰੰਕਾਰ ਹੋਰ ਕੀਤੇ ਰਾਮ ਰਵਾਲ ਕੀਤੀ ਅਗਨ ਕਹਾਣੀਆਂ ਕੀਤੇ ਬੇਦ ਵਿਚਾਰ ਕੀਤੇ ਨੱਚਹਿ ਮੰਗਤੇ ਗਿੜਮੁਣ ਪੂਰਹਿ ਤਾਲ ਬਾਜ਼ਾਰੀ ਬਾਜ਼ਾਰ ਮੈਂ ਆਏ ਕੱਢੈ ਬਾਜ਼ਾਰ ਗਾਵਹਿ ਰਾਜੇ ਰਾਣੀਆਂ ਬੁਲਹਿ ਆਲ ਪਤਾਲ ਲੱਖ ਟਕਿਆ ਕੇ ਮੁੰਦੜੇ ਲੱਖ ਟਕਿਆ ਕੇ ਹਾਰ ਜਿਤ ਤਨ ਪਾਈਏ ਨਾਨੂਕਾ ਸੇ ਤਨ ਹੋਵੈ ਸ਼ਾਰ ਗਿਆਨ ਨਾ ਗੱਲੀ ਢੂੰਡੀਐ ਕਥਨਾ ਕਰਡਾ ਸਾਰ ਕਰਮ ਮਿਲੈ ਤਾਂ ਪਾਈਐ ਹੋਰ ਹਿਕਮਤ ਖੁਆਰ ਪੌੜੀ ਨਦਰ ਕਰੇ ਜੋ ਆਪਣੀ ਤਾਂ ਨਦਰੀ ਸਤਿਗੁਰ ਪਾਇਆ ਇਹੋ ਜੀਉ ਬੋਤੇ ਜਨਮ ਤਾਂ ਸਤਿਗੁਰ ਸਭ ਜੋ ਸੁਣਾਇਆ ਸਤਿਗੁਰ ਜੀਵਨ ਦਾ ਤੱਕ ਨਹੀਂ ਸਭ ਸੁਣਿਓ ਲੋਕ ਸਭਾ ਸਤਿਗੁਰ ਮਿਲਿਆ ਸੱਚ ਪਾਇਆ
ਆਪ ਗਵਾਇਆ। ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ। ਆਸਾ ਮਹਲਾ ਚੌਥਾ, ਗੁਰਮੁਖ ਟੂੰਡ ਟੂੰਡਦਿਆਂ, ਹਰ ਸੱਜਣ ਲਤਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ, ਵਿੱਚ ਹਰ ਹਰ ਸਿਤਾ, ਹਰ ਹਰ ਹੀਰਾ ਰਤਨ ਹੈ, ਮਨ ਤੁਰ ਭਾਗ ਵਡੇ ਹਰ ਪਾਇਆ, ਨਾਨਕ ਰਸ ਗੁਦਾ ਵਾਹਿਗੁਰੂ। ਸ਼ਲੋਕ ਮਹਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪਾਉਣ ਪਾਣੀ ਵੈਸੰਤ ਚੰਦ ਸੁਰਜੀ ਅਵਤਾਰ, ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ, ਨਾਨਕ ਮੁਸੈ ਗਿਆਨ ਵਿਹੂਣੀ, ਖਾਈ ਗਿਆ ਚਮਕਾਲ ਮਹਲਾ ਪਹਿਲਾ। ਵਾਯਨ ਚੇਲੇ ਨਚਨ ਗੁਰ ਪੈਰ ਹਲਾਇਨ, ਫਿਰਨ ਸਿਰ ਉਡ ਉਡ ਰਾਵਾ ਝਾਟੈ ਪਾਏ, ਵੇਖੈ ਲੋਕ ਹੱਸੈ ਕਰ ਜਾਏ, ਰੋਟੀਆਂ ਕਾਰਨ ਪੂਰੇ ਤਾਲ, ਆਪ ਛੈੜੇ ਧਰਤੀ ਨਾਲ, ਗਾਵਨ ਗੋਪੀਆਂ ਗਾਵਨ ਕਾਨ, ਗਾਵਨ ਸੀਤਾ ਰਾਜੇ ਰਾਮ, ਨਿਰਭਉ ਨਿਰੰਕਾਰ ਸਚ ਨਾਮ, ਜਾ ਕਾ ਕੀਆ ਸਗਲ ਜਹਾਨ, ਸੇਵਕ ਸੇਵਹਿ ਕਰਮ ਚੜਾਓ, ਭਿੰਨੀ ਰਹਿਣ ਜਿੰਨਾ ਮਨ ਚਾਓ, ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੇ ਕਰਮ ਲੰਘਾਏ ਪਹਾੜ, ਕੋਲੂ ਚਰਖਾ ਚੱਕੀ ਚੱਕ, ਥਲਵਾ ਰੋਲੇ ਬਹੁਤ ਅਨੰਤ, ਲਾਟੂ ਮਧਾਣੀਆਂ ਨਗਾ, ਪੰਖੀ ਪੌਦਿਆਂ ਲੈਣ ਨਾ ਸਾ, ਸੂਏ ਚਾੜ ਪਵਾਈਏ ਜੰਤ, ਨਾਨਕ ਪਾਉਂਦਿਆਂ ਗਣਤ ਨਾਇਮ, ਬੰਧਨ ਬੰਦ ਪਵਾਏ ਸੋਏ, ਪਇਆ ਕਿਰਤ ਨੱਚੈ ਸਭ ਕੋਏ, ਨੱਚ ਨੱਚ ਹੱਸ ਹੈ ਚੱਲੇ ਸੇ ਰੋਏ, ਉੱਡ ਨਾ ਜਾਹੀ ਸਿੱਧ ਨਾ ਹੋਏ, ਨੱਚਣ ਕੁੱਦਣ ਮਨ ਕਾ ਚਾਅ, ਨਾਨਕ ਜਿਨ ਮਨ ਪਹੁ ਤਿਨਾ ਮਨ ਪਾਉ, ਪੌੜੀ ਨਾਉ ਤੇਰਾ ਨਿਰੰਕਾਰ ਹੈ, ਨਾ ਲੈ ਨਰਕ ਨਾ ਜਾਏ, ਜੀਓ ਪਿੰਡ ਸਭ ਕੁਛ ਸਦਾ, ਦੇਖਾ ਜੈ ਆਖ ਗਵਾਈ ਹੈ, ਜੇ ਲੋੜੈ ਚੰਗਾ ਆਪਣਾ, ਕਰ ਪੁੰਨ ਨੀਚ ਸਦਾਈਐ, ਜੇ ਜਰਵਾਣਾ ਪਰ ਹਰੈ, ਜਰ ਵੇਸ ਕਰਦੀ ਆਈ ਕੋ ਰਹਿ ਨਾ, ਭਰੀਐ ਪਾਈਐ ਭਰੀਐ ਪਾਈਐ, ਪੌੜੀ ਨਾ ਉਤਰਨ ਕਰ ਹੈ, ਨਾ ਲਿਆ ਨਰਕ ਨ ਜਾਈਐ, ਜੀਓ ਪਿੰਡ ਸਭ ਤਿਸਦਾ, ਦੇ ਖਾਜੈ ਆਖ ਗਵਾਈਐ, ਜੇ ਲੋੜਾ ਚੰਗਾ ਆਪਣਾ, ਕਰ ਪੁੰਨ ਹੋ ਨੀਸ਼ਦਾਈ ਹੈ,
ਜੇ ਜਰਵਾਣਾ ਪਰਹਰੈ ਜਰਵੇਸ ਕਰੇ ਦੀ ਆਈਐ ਕੂਰ ਹੈ ਨਾ ਭਰੀਐ ਪਾਈਐ ਕੂਰ ਹੈ ਨਾ ਭਰੀਐ ਪਾਈਐ ਪੰਥ ਦਸਾਵਾ ਨਿਤ ਖੜੀ ਮੁੰਦ ਜੋਬਨ ਬਾਲੀ ਰਾਮ ਰਾਜੇ ਹਰ ਹਰ ਨਾਮ ਚਿਤਾਏ ਗੁਰ ਹਰ ਮਾਰਗ ਚਾਲੀ ਮੇਰੇ ਮਨ ਤਨ ਨਾਮ ਆਧਾਰ ਹੈ ਹੋ ਮੈਂ ਬਿਖ ਜਾਲੀ ਜਨ ਨਾਨਕ ਸਤ ਗੁਰ ਮੇਲ ਹਰ ਹਰ ਮਿਲਿਆ ਬਨਵਾਲੀ ਮਿਲਿਆ ਬਨਵਾਲੀ ਚਲੋ ਮਹਲਾ ਪਹਿਲਾ ਮੁਸਲਮਾਨਾ ਸੀ ਸ਼ਰੀਅਤ ਪੜ ਪੜ ਕਰੇ ਵਿਚਾਰੇ ਬੰਦੇ ਸੇ ਜੇ ਪਵਹ ਵਿੱਚ ਬੰਦੀ ਵੇਖਣ ਕਉ ਦੀਦਾਰ ਹਿੰਦੂ ਸਾਲਾ ਹੀ ਸਾਲਾ ਹਨ ਦਰਸ਼ਨ ਰੂਪੀ ਪਾਰ ਤੀਰਤ ਨਾ ਵਹਿ ਅਰਚਾ ਪੂਜਾ ਅਗਰਵਾਸ ਬਹਿਕਾਰ ਜੋਗੀ ਸੁਨ ਧਿਆਨ ਜੇਤੇ ਅਲਖ ਨਾਮ ਕਰਤਾਰ ਸੂਖ ਮੂਰਤ ਨਾਮ ਨਿਰੰਜਨ ਕਾਇਆ ਕਾਇਆ ਕਾਰ ਸਤੀਆ ਮਨ ਸੰਤੋਖ ਉਪਜੈ ਦੇਣਾ ਕੈ ਵਿਚਾਰ ਦੇ ਦੇ ਮੰਗ ਹੈ ਸਹਿਸਾ ਗੁਣਾ ਸੋਭ ਕਰੇ ਸੰਸਾਰ ਚੋਰਾਂ ਜਾਰਾਂ ਤੈ ਕੂੜਿਆਰਾਂ ਖਾਰਾ ਬਾਵੇ ਕਾਰ ਇੱਕ ਹੁੰਦਾ ਖਾਏ ਚਲੈ ਐਥਾਉ ਤਿਨਾ ਵਿਕਾਈ ਕਾਰ ਜਲ ਥਲ ਜੀਆਂ ਪੁਰੀਆਂ ਲੋਆਂ ਆਕਾਰਾਂ ਆਕਾਰ ਓਏ ਜੇ ਅੱਖ ਹੈ ਸੋ ਤੂੰ ਹੈ ਜਾਣ ਹੈ ਤਿਨਾ ਵੀ ਤੇਰੀ ਸੌਰ ਨਾਨਕ ਭਗਤਾਂ ਪੁਖਸ ਲਾਹਣ ਸੱਚ ਨਾਮ ਆਧਾਰ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆ ਪਾਸ਼ਾਵਰ ਮਹੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਹਾਰ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਹਾਰ ਕੜ ਕੜ ਭਾਂਡੇ ਟਾਕੀਆ ਜਲਦੀ ਕਰੇ ਪੁਕਾਰ ਜਲ ਜਲ ਰੋਵੈ ਬਪੁੜੀ ਝੜ ਝੜ ਪਵੈ ਅੰਗਿਆਰ ਨਾਨਕ ਜਿਨ ਕਰਤੈ ਕਰਣਾ ਕਾਰਨ ਕੀਆ ਸੋ ਜਾਣੈ ਕਰਤਾਰ ਪੌੜੀ ਬਿਨ ਸਤ ਗੁਰ ਕਿਨੈ ਨ ਪਾਇ ਬਿਨ ਸਤ ਗੁਰ ਕਿਨੈ ਨ ਪਾਇਆ ਸਤਿਗੁਰ ਵਿੱਚ ਆਪ ਰੱਖਿਓ ਕਰ ਪ੍ਰਗਟ ਆਖ ਸੁਣਾਇਆ ਸਤਿਗੁਰ ਮਿਲੈ ਸਦਾ ਮੁਕਤ ਹੈ ਜਿਨ ਵਿੱਚ ਉਹ ਮੋਹ ਚੁਕਾਇਆ ਉਤਮ ਇਹ ਵਿਚਾਰ ਹੈ ਜਿਨ ਸੱਚੇ ਸਿਉ ਚਿਤ ਲਾਇਆ ਜਗ ਜੀਵਨ ਦਾਤਾ ਪਾਇਆ ਜਗ ਜੀਵਨ ਦਾਤਾ ਪਾਇਆ ਗੁਰਮੁਖ ਪਿਆਰੇ ਆਏ ਮਿਲ ਮੈਂ ਚਿਰੀ ਵਿਸ਼ਨੇ ਰਾਮ ਰਾਏ
ਮੇਰਾ ਮਨ ਤਨ ਬਹੁਤ ਬੈਰਾ ਗਿਆ, ਮੇਰਾ ਮਨ ਤਨ ਬਹੁਤ ਬੈਰਾ ਗਿਆ, ਹਰ ਨੈਣ ਰਸ ਪਿੰਨੇ ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਹਉ ਮੂਰਖ ਕਾਰੈ ਲਾਈਆ ਨਾਨਕ ਹਰ ਕੰਨੇ। ਸਲੋਕ ਮਹਲਾ ਪਹਿਲਾ। ਹਾਂ ਵਿੱਚ ਆਇਆ, ਹਾਂ ਵਿੱਚ ਗਿਆ, ਹਾਂ ਵਿੱਚ ਜੰਮਿਆ, ਵਿੱਚ ਮੂਆ, ਹਾਂ ਵਿੱਚ ਦਿੱਤਾ, ਹਾਂ ਵਿੱਚ ਲਾਇਆ, ਹਾਂ ਵਿੱਚ ਖੱਟਿਆ, ਵਿੱਚ ਗਿਆ, ਹਾਂ ਵਿੱਚ ਸੱਚਿਆਰ ਕੂੜਿਆਰ, ਹਾਂ ਵਿੱਚ ਪਾਪੁਨ ਵਿਚਾਰੀ, ਹਾਂ ਵਿੱਚ ਨਰਕ ਸੁਰਗੀ ਅਵਤਾਰ, ਹਾਂ ਵਿੱਚ ਹੱਸਿਆ, ਵਿੱਚ ਰੋਵੈ, ਵਿੱਚ ਭਰੀਆ, ਵਿੱਚ ਧੋਵੈ, ਹਾਂ ਵਿੱਚ ਜਾਤੀ ਜਿਨਸੀ ਖੋਵੈ, ਹਾਂ ਵਿੱਚ ਮੂਰਖ, ਹਾਂ ਵਿੱਚ ਸਿਆਣਾ, ਮੋਖ ਮੁਕਤ ਕੀ ਸਾਰ ਨਾ ਜਾਣਾ, ਮੋਖ ਮੁਕਤ ਕੀ ਸਾਰ ਨਾ ਜਾਣਾ, ਹਉ ਚ ਮਾਇਆ, ਹਉ ਇਛਾਇਆ, ਹਉ ਮੈਂ ਕਰ ਕਰ ਜੰਤਿਉ ਪਾਇਆ, ਹਉ ਮੈਂ ਬੂਝੈ ਤਾਂ ਦਰ ਸੂਝੈ, ਗਿਆਨ ਵਿਹੂਣਾ ਕਥ ਕਥ ਲੂਝੈ, ਨਾਨਕ ਹੁਕਮੀ ਲਿਖੀਐ ਲੇ, ਜਿਹਾ ਵੇਖੈ ਤੇਹਾ ਵੇਖ ਮਹਲਾ ਦੂਜਾ। ਹਉ ਮੈਂ ਇਹਾ ਜਾਤ ਹੈ, ਹਉ ਮੈਂ ਕਰਮ ਕਮਾਹੇ, ਹਉ ਮੈਂ ਇਹ ਬੰਧਨਾ ਫਿਰ ਫਿਰ ਜੋਨੀ ਪਾਏ, ਹਉ ਮੈਂ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ, ਹਉ ਮੈਂ ਇਹੋ ਹੁਕਮ ਹੈ ਪਿਆ ਕਿਤ ਫਿਰਾਏ, ਹਉ ਮੈਂ ਦੀਰਘ ਰੋਗ ਹੈ ਦਾਰੂ ਪੀ ਸਮਾਏ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ, ਨਾਨਕ ਹੈ ਸੁਣਹੋ ਜਨਹੋ ਇਤ ਸੰਜਮ ਦੁੱਖ ਜਾਏ, ਪੌੜੀ ਸੇਵ ਕੀਤੀ ਸੰਤੋਖ ਹੋਈ, ਜਿੰਨੀ ਸੱਚੋ ਸੱਚ ਤੇ ਆਇਆ ਉਨੀ ਮੰਡੈ ਪੈਰਾਂ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ ਉਨੀ ਦੁਨੀਆਂ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ ਤੂੰ ਬਖਸ਼ੀ ਸੀ ਅਗਲਾ, ਨਿਤ ਦੇਵ ਹੈ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ, ਪੌੜੀ ਸੇਵ ਕੀਤੀ ਸੰਤੋਖੀ, ਜਿਨੀ ਸੱਚੋ ਸੱਚ ਧਿਆਇਆ ਉਨੀ ਮੰਦਾ ਭਾਰ ਨਾ ਰੱਖਿਓ, ਕਰ ਸੁਕਰਤ ਧਰਮ ਕਮਾਇਆ ਉਨੀ ਦੁਨੀਆਂ ਤੋੜੇ ਬੰਧਨਾ, ਅਨ ਪਾਣੀ ਥੋੜਾ ਖਾਇਆ ਤੂੰ ਬਖਸ਼ੀ ਸੀ ਅਗਲਾ, ਨਿਤ ਦੇਵ ਹੈ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ, ਵਡਿਆਈ ਵੱਡਾ ਪਾਇਆ। ਗੁਰ ਅੰਮ੍ਰਿਤ ਪਿੰਨੀ ਦੇਹੁਰੀ, ਅੰਮ੍ਰਿਤ ਬੁਰਕੇ ਰਾਮ ਰਾਜੇ, ਜਿੰਨਾ ਗੁਰਬਾਣੀ ਮਨ ਪਾਈਆ, ਅੰਮ੍ਰਿਤ ਛਕ ਛਕੇ ਗੁਰ ਤੁਠੈ ਹਰ ਪਾਇਆ, ਚੂਕੇ ਤੱਕ ਤੱਕੇ ਹਰ ਜਨ ਹਰ ਹਰ ਹੋਇਆ, ਨਾਨਕ
ਇੱਕੇ ਸਲੋਕ ਮਹਿਲਾ ਪਹਿਲਾ ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਗਾਂ ਖੇਤਾਂ ਦੀਪਾਂ ਲੋਆਂ ਮੰਡਲਾਂ ਖੰਡਾਂ ਵਰਪੰਡਾਂ ਅੰਡਾ ਜੇਰਜ ਉੱਚ ਪੁਜਾਉਂ ਖਾਣੀ ਸੇਤ ਜਹਾਂ ਸੋਭਿਤ ਜਾਣਾ ਨਾਨਕ ਆਸਰਾ ਮੇਰਾ ਜਨਤਾਹ ਨਾਨਕ ਜੰਤਿ ਉਪਾਇ ਕੈ ਸੰਭਾਲੇ ਸਭਨਾਹ ਜਿਨ ਕਰਤਾ ਕਰਣਾ ਕੀਆ ਚਿੰਤਾ ਭੇ ਕਰਣੇ ਤਾਹ ਸੋ ਕਰਤਾ ਚਿੰਤਾ ਕਰੇ ਜਿਨੀ ਉਪਾਇਆ ਜਗ ਤਿਸ ਜੁਹਾਰੀ ਸਵਸਥ ਤਿਸੁ ਤਿਸ ਦੀਵਾਣੀ ਭਗ ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ ਮਹਲਾ ਪਹਿਲਾ ਲੱਖ ਨਿੱਕੀਆਂ ਲੱਖ ਚੰਗਿਆਈਆਂ ਲੱਖ ਨਿੱਕੀਆਂ ਚੰਗਿਆਈਆਂ ਲੱਖ ਪੁੰਨਾ ਪ੍ਰਵਾਨ ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਨ ਲੱਖ ਸੂਰਤ ਸੰਗ ਰਾਮ ਰਣ ਮੈਂ ਛੁੱਟੇ ਪਰਾਣ ਲੱਖ ਸੁਰਤੀ ਲੱਖ ਗਿਆਨ ਧਿਆਨ ਪੜ੍ਹੇ ਪਾਠ ਪੁਰਾਣ ਲੱਖ ਸੁਰਤੀ ਲੱਖ ਗਿਆਨ ਧਿਆਨ ਪੜ੍ਹੇ ਹੈ ਪਾਠ ਪੁਰਾਣ ਜਿਨ ਕਰਨਾ ਜਿਨ ਕਰਤਾ ਕਰਣਾ ਕੀਆ ਲਿਖਿਆ ਆਵਣ ਜਾਣ ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ ਪੌੜੀ ਸੱਚਾ ਸਾਹਿਬ ਇਕ ਤੂੰ ਜਿਨ ਸੱਚੋ ਸੱਚ ਵਰਤਾਇਆ ਜਿਸ ਤੂੰ ਦੇ ਮਿਲੇ ਸੱਚ ਕਾ ਤਿੰਨੀ ਸੱਚ ਕਮਾਇਆ ਸਤਿਗੁਰ ਮਿਲੇ ਸੱਚ ਪਾਇਆ ਜਿਨ ਕਹਿ ਹਿਰਦੈ ਸੱਚ ਵਸਾਇਆ ਮੂਰਖ ਸੱਚ ਨ ਜਾਣਦੀ ਮਨ ਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਵਿੱਚ ਦੁਨੀਆ ਕਾਹੇ ਆਇਆ ਪੌੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ ਜਿਸ ਤੂੰ ਦੇਹ ਤਿਸ ਮਿਲੈ ਸੱਚ ਤਾਂ ਤਿੰਨੀ ਸੱਚ ਕਮਾਇਆ ਸਤਿਗੁਰ ਮਿਲਿਆ ਸੱਚ ਪਾਇਆ ਜਿਨ ਕਹਿ ਹਿਰਦੈ ਸੱਚ ਵਸਾਇਆ ਮੂਰਖ ਸੱਚ ਨ ਜਾਣਨੀ ਮਨਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਵਿੱਚ ਦੁਨੀਆ ਕਾਹੇ ਆਇਆ ਆਸਾ ਮਹੱਲਾ ਚੌਥਾ ਹਰਿ ਅੰਮ੍ਰਿਤ ਭਗਤ ਭੰਡਾਰ ਹੈ ਗੁਰ ਸਤਿਗੁਰ ਪਾਸੇ ਰਾਮ ਰਾਜੇ ਗੁਰ ਸਤਿਗੁਰ ਸੱਚਾ ਸਾਹੋ ਹੈ ਸਿੱਖ ਦੇ ਹਰ ਰਾਸੇ ਧਨ ਧਨ ਵਣ ਜਾਰਾ ਵਣਜ ਹੈ ਗੁਰ ਸਾਹੋ ਸਵਾਸੇ ਜਨ ਨਾਨਕ ਗੁਰ ਤਿੰਨੀ ਪਾਇਆ ਜਿਨ ਤੁਰ ਲਿਖਤ ਲੈ ਲਾਟ ਲਿਖਾਸੇ ਸਲੋਕ ਮਹਲਾ ਪਹਿਲਾ ਪੜਪੜ ਗੱਡੀ ਲੱਭਦੀ ਹੈ ਪੜਪੜ ਭਰੀ ਹੈ ਸਾਥ ਪੜਪੜ ਬੇੜੀ ਪਾਈ ਹੈ ਪੜਪੜ ਗੱਡੀ ਹੈ ਖਾਤ ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ ਪੜੀਏ ਜੇਤੀ ਆਰ ਜਾ ਪੜੀਏ ਜੇਤੇ ਸਾਸ ਨਾਨਕ ਲਿਖੈ ਇੱਕ ਗੱਲ ਹੋਰ ਹਉ ਮੈਂ ਚੱਕਣਾ ਝਾਕ ਮਹਲਾ ਪਹਿਲਾ
ਲਿਖ ਲਿਖ ਪੜਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇਖ ਕੀਆ ਦੇਹੀ ਦੁਖ ਦੀਆ, ਸਹਵੇ ਜੀਆ ਆਪਣਾ ਕੀਆ, ਅੰਨ ਨ ਖਾਇਆ ਸਾਧ ਗਵਾਇਆ, ਬਹੁ ਦੁਖ ਪਾਇਆ ਦੂਜਾ ਪਹਾਇਆ, ਬਸਤਰ ਨਾ ਪਹਿਰੈ ਨਿਸ ਕਹਿਰੈ, ਮੂਣ ਵੇ ਗੂਤਾ ਕਿਉ ਜਾਗੈ ਗੁਰ ਬਿਨ ਸੂਤਾ, ਪਗ ਉਪੇ ਤਾਣਾ ਆਪਣਾ ਕੀਆ ਕਮਾਣਾ, ਅਲ ਮਲ ਖਾਈ ਸਿਰ ਸ਼ਾਹੀ ਪਾਈ, ਮੂਰਖ ਅੰਧੈ ਪਤ ਗਵਾਈ, ਵਿਣ ਨਾਵੈ ਕਿਸ ਥਾਏ ਨਾ ਪਾਈ, ਰਹਿ ਬਿਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ, ਸਤਿਗੁਰ ਭੇਟੇ ਸੋ ਸੁਖ ਪਾਏ, ਹਰ ਕਾ ਨਾਮ ਮਨ ਵਸਾਏ, ਨਾਨਕ ਨਦਰ ਕਰੇ ਸੋ ਪਾਏ, ਆਸਨ ਦੇਸੇ ਤਿੰਨ ਕੇਵਲ, ਹਉ ਮੈਂ ਸ਼ਬਦ ਜਲਾਏ, ਪੌੜੀ ਸਭ ਕਰੇ ਮਨ ਪਾਵੇ, ਦਰ ਸੋਹਨ ਕੀਰਤ ਗਾਵਦੇ ਨਾਨਕ ਕਰਮਾਂ ਬਾਹਰੇ, ਦਰ ਢੋ ਨਾ ਲਹਿਨੀ ਤਾਵਦੇ, ਕਮੂਲ ਮੁੱਜਣ ਆਪਣਾ, ਅਣ ਹੋਦਾ ਆਪ ਗਣਾਏ ਦੇ, ਹਉ ਟਾਡੀ ਕਨੀ ਚ ਜਾ, ਤੁਮ ਜਾਤ ਸਦਾਏ ਦੇ, ਤਿੰਨ ਮੰਗਾ ਤੁਝੇ ਤੇ ਆਏ ਦੇ, ਤਿੰਨ ਮੰਗਾ ਜੇ ਤੁਝੇ ਤੇ ਆਏ ਦੇ, ਭਗਤ ਤੇਰੇ ਮਨ ਭਾਵਦੇ, ਦਰ ਸੋਹਨ ਕੀਰਤ ਗਾਵਦੇ, ਨਾਨਕ ਕਰਮਾਂ ਬਾਹਰੇ, ਦਰ ਢੋ ਨਾ ਲਹਿਣੀ ਤਾਵਦੇ, ਇੱਕ ਮੂਲ ਨਾ ਬੁੱਝਣੇ ਆਪਣਾ, ਅਣਹੋਂ ਦਾ ਆਪ ਗੁਣਾਏ ਦੇ, ਹਾਂ ਟਾਡੀ ਕਾ ਨੀਚ ਜਾ, ਤੁਰਤ ਮਜਾ ਸਦਾਈ ਦੇ, ਤਿੰਨ ਮੰਗਾ ਜਿਤ ਜੇ ਤੇ ਆਈਂਦੇ, ਤਿੰਨ ਮੰਗਾ ਜਿਤ ਜੇ ਤੇ ਆਈਂਦੇ, ਸੱਚ ਸਾਹੂ ਮਾਰਾ ਤੂੰ ਤਣੀ, ਸਭ ਜਗਤ ਵਣ ਜਾਰਾ ਰਾਮ ਰਾਜੇ, ਸਭ ਪਾਂਡੇ ਤੁਦੈ ਸਾਜਿਆ, ਵਿੱਚ ਵਸਤ ਹਰ ਧਾਰਾ, ਜੋ ਪਾਵੈ ਪਾਂਡੇ ਵਿੱਚ ਵਸਤ ਸਾ ਨਿਕਲੈ, ਕਿਆ ਕੋਈ ਕਰੇ ਵਿਚਾਰਾ, ਜਨ ਨਾਨਕ ਕਉ ਹਰ ਬਖਸ਼ਿਆ, ਹਰ ਭਗਤ ਭੰਡਾਰਾ, ਸਲੋਕ ਮਹਲਾ ਪਹਿਲਾ। ਕੂੜ ਰਾਜਾ, ਕੂੜ ਪ੍ਰਜਾ, ਕੂੜ ਸਭ ਸੰਸਾਰੀ, ਕੂੜ ਮੰਡਪ, ਕੂੜ ਮਾੜੀ, ਕੂੜ ਬੈਸਨਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪੈਨਹਾਰ, ਕੂੜ ਕਾਇਆ, ਕੂੜ ਕੱਪੜ, ਕੂੜ ਰੂਪ ਅਪਾਰ, ਕੂੜ ਮੀਆਂ, ਕੂੜ ਬੀਬੀ, ਖੱਪ ਹੋਏ ਖਾਰ, ਕੂੜ ਕੂੜ ਇਹੋ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚਾ ਦੋਸਤੀ ਸਭ ਦੇ ਚੱਲਣਾ, ਕੂੜ ਮਿੱਠਾ, ਕੂੜ ਮਾਖਿਓ, ਕੂੜ ਡੋਬੇ ਪੂਰ, ਨਾਨਕ ਵਖਾਣਾ ਬੇਨਤੀ ਤੁਧ ਬਾਉ ਕੂੜੋ। ਕੂੜ ਮਹੱਲਾ ਪਹਿਲਾ। ਸੱਚ ਤਾ ਪਰ ਜਾਣੀਐ ਜਾ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਹਸ਼ਾ ਧੋਏ, ਸੱਚ ਤਾ ਪਰ ਜਾਣੀਐ ਜਾ ਸੱਚ ਧਰੇ ਪਿਆਰ, ਨਾਉ ਸੁਣ ਮਨ ਰਹੱਸਿਐ ਤਾ ਪਾਏ ਮੁਕਤ ਵਾਰ, ਸੱਚ ਤਾ ਪਰ ਜਾਣੀਐ ਜਾ ਜੁਗਤ ਜਾਣੈ ਜੀਓ, ਧਰਤ ਕਾਇਆ ਸਾਧ ਕੈ ਵਿੱਚ ਦੇਹ ਕਰਤਾ ਬੀਓ, ਸੱਚ ਤਾ ਪਰ ਜਾਣੀਐ ਜਾ ਸਿੱਖ ਸੱਚੀ ਲੇ,
ਦਇਆ ਜਾਣੈ ਜੀ ਕੀ ਕਿਛੁ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਇ ਆਤਮ ਤੀਰਥ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਬਹਿਰਹਿ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕੱਢੈ ਤੋਏ, ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੈ ਹੋਏ ਪੌੜੀ ਦਾਨ ਮਹਿੰਡਾ ਕਲੀਖਾ। ਜੇ ਮਿਲੈ ਤਾਂ ਮਸਤ ਕਲਾਈਐ ਕੂੜਾ ਲਾਲ ਛੱਡੀਐ, ਹੋਏ ਇੱਕ ਮਨ ਅਲੱਖ ਤੇ ਆਈਐ ਫਲ ਤੇ ਪਾਈਐ। ਜੇ ਵੇਹੀ ਕਾਰ ਕਮਾਈਐ ਜੇ ਹੋਵੇ ਪੂਰਬ ਲਿਖਿਆ, ਤਾਂ ਧੂੜ ਤੇ ਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ। ਹਮ ਕਿਆ ਗੁਣ ਤੇਰੇ ਵਿਥਰੈ, ਸਵਾਮੀ ਤੂੰ ਅਪਰ ਅਪਾਰੋ ਰਾਮ ਰਾਜੇ, ਹਰ ਨਾਮ ਸਲਾਹ ਦਿਨ ਰਾਤ। ਹਮ ਮੂਰਖ ਕਿਛੂ ਨਾ ਜਾਣ ਕੇਵ ਪਾਵੈ ਪਾਰੋ, ਜਨ ਨਾਨਕ ਹਰ ਕਾ ਦਾਸ ਹੈ, ਹਰ ਦਾਸ ਅਨਿਹਾਰੋ। ਸਲੋ ਮਹਿਲਾ ਪਹਿਲਾ, ਸੱਚ ਕਾਲ ਕੂੜ ਵਰਤਿਆ ਕਲ ਕਾਲਕ ਬੇਤਾਲ, ਬੀਓ ਬੀਜ ਪਤਲਾ ਗਏ ਅਬ ਕਿਉਂ ਗਵੈ ਦਾਉ, ਜੇ ਕ ਹੋਏ ਤਬ ਗਵੈ ਰੁਤੀ ਹੂੰ ਰੁਤ ਹੋਏ। ਨਾਨਕ ਪਾਹੈ ਬਾਹਰਾ ਪੂਰੇ ਰੰਗ ਨਾ ਸੋਏ, ਪੈ ਵਿੱਚ ਖੁੰਭ ਚੜਾਈਐ ਸਰਮ ਪਾਹ ਤਨ ਹੋਏ। ਨਾਨਕ ਭਗਤੀ ਜੇ ਰਪੈ ਕੂੜੈ ਸੋਏ ਨਾ ਕੋਈ। ਮਹੱਲਾ ਪਹਿਲਾ। ਲਭ ਪਾਪ ਰਾਜਾ ਮਹਿਤਾ ਕੂੜ ਹੋਆ ਸਿਕਦਾਰ, ਕਾਮ ਨੇ ਬਸਦ ਪੁਛੀਐ ਬਹਿ ਬਹਿ ਕਰੇ ਵਿਚਾਰ, ਅੰਧੇ ਰਹਿਤ ਗਿਆਨ ਵੇ ਹੋਣੀ ਪਾਹੇ ਪਰੇ ਮੁਰਦਾ। ਗਿਆਨੀ ਨੱਚਹਿ ਵਾਜੇ ਵਾਵੈ ਰੂਪ ਕਰਹਿ ਸੀਗਾਰ, ਉੱਚੇ ਕੂਕਹਿ ਵਾਦਾ ਗਾਵਹਿ ਜੋਧਾ ਕਾ ਵਿਚਾਰ, ਮੂਰਖ ਪੰਡਿਤ ਹਿਕਮਤ ਹੁਜਤ ਸੰਜੈ ਕਰੈ ਪਿਆਰ, ਧਰਮੀ ਧਰਮ ਕਰਹਿ ਗਵਾਵਹਿ ਮੰਗੈ ਮੁਖ ਦੁਆਰ, ਜਤੀ ਸਦਾ ਵਹਿ ਜੁਗਤ ਨਾ ਜਾਣੈ ਛੱਡ ਬਹਿ ਕਰ ਬਾਰ, ਸਭ ਕੋ ਪੂਰਾ ਆਪੇ ਹੋਵੈ ਘਟ ਨਾ ਕੋਈ ਆਖੈ, ਪਤ ਪ੍ਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਂ ਲਿਆ ਜਾਪੈ ਮਹੱਲਾ ਪਹਿਲਾ। ਵਧੀ ਸੋ ਜਗ ਨਾਨਕਾ ਸੱਚਾ ਵੇਖੈ ਸੋਏ, ਸਭਨੀ ਛਾਲਾਂ ਮਾਰੀਆ ਕਰਤਾ ਕਰੇ ਸੋਏ। ਅੱਗੇ ਜਾਤ ਨਾ ਜੋਰ ਹੈ ਅੱਗੇ ਜੀਉ ਨਵੇ, ਜਿਨ ਕੀ ਲਿਖੈ ਪਤ ਪਵੈ
ਚੰਗੇ ਸੇ ਕੇ ਪੌੜੀ ਤੁਰ ਕਰਮ ਜਿਨ੍ਹਾਂ ਕੋ ਤੁਧ ਪਾਇਆ ਤਾਂ ਤਿੰਨੇ ਖਸਮ ਤੇ ਆਇਆ ਇਹਨਾਂ ਜਨਤਾ ਕਹਿ ਬਸ ਕੁਛ ਨਹੀਂ ਤੁਧ ਵੇਖੀ ਜਗਤ ਪਾਇਆ ਇੱਕ ਨਾ ਨੂੰ ਤੂੰ ਮੇਲ ਲੈ ਇੱਕ ਆਪ ਹੈ ਕਿਰਪਾ ਤੇ ਜਾਣਿਆ ਜਾਇਆ ਸਹਿਜੇ ਹੀ ਸੱਚ ਸਮਾਇਆ ਸੱਚ ਸਮਾਇਆ ਸਹਿਜੇ ਹੀ ਸੱਚ ਸਮਾਇਆ ਜਿਉਂ ਪਾਵੈ ਤਿਉਂ ਰਾਖ ਲੈ ਹਮ ਸਰਣ ਪ੍ਰਭ ਆਏ ਰਾਮ ਰਾਜੇ ਹਮ ਭੂਲ ਵਿਗਾੜੈ ਦਿਨ ਸਰਾ ਹਰ ਲਾਜ ਰਖਾਏ ਹਮ ਬਾਰਕ ਤੂੰ ਗੁਰ ਪਿਤਾ ਹੈ ਦੇ ਮਤ ਜਨ ਨਾਨਕ ਦਾਸ ਹਰ ਕਾਂਡਿਆ ਹਰ ਪੈਰ ਖਾਏ ਸਲੋ ਮਹਿਲਾ ਪਹਿਲਾ ਦੁਖਦਾਰੂ ਸੁਖਰੋ ਭਇਆ ਜਾਂ ਸੁਖਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲੱਖੇ ਆ ਰਹਾ ਜਾਤ ਮੈਂ ਜੋਤ ਜੋਤ ਮੈਂ ਜਾਤਾ ਕਲਕਲਾ ਭਰਪੂਰ ਰਹਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਿਨ ਕੀਤੀ ਸੋ ਪਾਰ ਪਿਆ ਕਹੁ ਨਾਨਕ ਕਰਤੇ ਕੀਆ ਬਾਤਾ ਜੋ ਕਿਛ ਕਰਨਾ ਸੋ ਕਰ ਰਹਿਆ ਮਹਲਾ ਦੂਜਾ ਯੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਬ੍ਰਾਹਮਣ ਹੈ ਖੱਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤ ਹੈ ਸਰਵ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਪਿਓ ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ ਮਹਲਾ ਦੂਜਾ ਏ ਕ੍ਰਿਸ਼ਨ ਸਰਬ ਦੇਵਾ ਦੇਵ ਦੇਵਾ ਤਾ ਆਤਮਾ ਆਤਮਾ ਬਸ ਦੇ ਵਸੇ ਜੇ ਕੋ ਜਾਣੈ ਪਿਓ ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ ਮਹਲਾ ਪਹਿਲਾ ਕੁੰਭੇ ਬੁੱਧਾ ਜਲ ਰਹੈ ਜਲ ਬਿਨ ਕੁੰਭ ਨਾ ਹੋਏ ਗਿਆਨ ਕਬਧਾ ਮਨ ਰਹੈ ਗੁਰ ਬਿਨ ਗਿਆਨ ਨਾ ਹੋਏ ਪੌੜੀ ਪੜਿਆ ਹੋਵੇ ਗੁਣ ਗਾ ਤਾਂ ਓਮੀ ਸਾਧਨਾ ਮਾਰੀਐ ਜਿਹਾ ਕਾਲ ਕਾਲਣਾ ਤੇ ਵੇਹੋ ਨਾ ਪਚਾਰੀ ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ ਪੜਿਆ ਤੇ ਓਮੀਆਂ ਵਿਚਾਰ
ਅੱਗੇ ਵਿਚਾਰੀਐ ਮੋਹ ਚੱਲੈ ਸੋ ਅੱਗੇ ਮਾਰੀਐ ਅੱਗੇ ਮਾਰੀਐ ਮੋਹ ਚੱਲੈ ਸੋ ਅੱਗੇ ਮਾਰੀਐ ਪੌੜੀ ਪੜਿਆ ਹੋਵੇ ਗੁਨਹਗਾਰ ਤਾਂ ਉਮੀ ਸਾਧਨਾ ਮਾਰੀਐ ਜਿਹਾ ਕੱਲ ਕਾਲਣਾ ਤੇਵੇ ਹੋ ਨਾ ਉਪਚਾਰੀਐ ਐਸੀ ਕਲਾ ਨਾ ਖੇਡੀਐ ਜਿਤ ਦਰਗਹਿ ਗਿਆ ਹਾਰੀਐ ਪੜਿਆ ਅਤੇ ਉਮੀਆਂ ਵਿਚਾਰ ਅੱਗੇ ਵਿਚਾਰੀਐ ਮੋਹ ਚੱਲੈ ਸੋ ਅੱਗੇ ਮਾਰੀਐ ਮੋਹ ਚੱਲੈ ਸੋ ਅੱਗੇ ਮਾਰੀਐ ਪਲ ਭਾਗ ਪਿਆ ਏ ਸੰਭਲ ਕੈ ਹਰ ਜੂ ਹਰ ਮੰਦਰ ਆਵੇਗੇ ਹਰ ਜੂ ਹਰ ਮੰਦਰ ਆਵੇ ਪਲ ਭਾਗ ਪਿਆ ਏ ਸੰਭਲ ਕੈ ਹਰ ਜੂ ਹਰ ਮੰਦਰ ਆਵੇਗੇ ਪਾਪ ਸੰਭੂਹ ਬਿਨਾਸਨ ਕੋ ਪਾਪ ਸੰਭੂਹ ਬਿਨਾਸਨ ਕੋ ਕਲ ਕੀ ਅਵਤਾਰ ਕਹਾਵੇਂਗੇ ਕਲ ਕੀ ਅਵਤਾਰ ਕਲ ਕੀ ਅਵਤਾਰ ਕਹਾਵੇਂਗੇ ਕਲ ਕੀ ਅਵਤਾਰ ਕਹਾਵੇਂਗੇ ਆਗ ਪਿਆ ਏ ਸੰਭਲ ਕੇ ਹਰ ਜੂ ਹਰ ਮੰਦਰ ਆਵੇਂਗੇ ਹਰ ਜੂ ਹਰ ਮੰਦਰ ਆਵੇਂਗੇ ਪ੍ਰਕਾਸ਼ ਤੁਰੰਗ ਸੁਪਾਸ਼ ਬੜੋ ਪ੍ਰਕਾਸ਼ ਤੁਰੰਗ ਸੁਪਾਸ਼ ਬੜੋ ਕਰ ਕਾਢ ਕਿਰਪਾਨ ਕਪਾਵੇਂਗੇ ਕਰ ਕਾਢ ਕਿਰਪਾਨ ਕਪਾਵੇਂਗੇ ਕਰ ਕਾਢ ਕਿਰਪਾਨ ਕਪਾਵੇਂਗੇ ਕਰ ਕਾਟ ਕਿਰਪਾਨ ਕਪਾਵੇਂਗੇ ਪਲ ਭਾਗ ਪਿਆ ਸੰਭਲ ਕੈ ਹਰ ਜੂ ਹਰ ਮੰਦਰ ਆਵੇਂਗੇ ਹਰ ਜੂ ਹਰ ਮੰਦਰ ਆਵੇਂਗੇ ਪਾਪ ਸੰਭੂਹ ਬਿਨਾਸਨ ਕੋ ਪਾਪ ਸੰਭੂ ਬਿਨਾਸਨ ਕੋ
ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਪਲ ਭਾਗ ਪਿਆਏ ਸੰਭਲ ਕੇ ਹਾਰ ਜੂ ਹਰਮੰਦਰ ਆਵਹਿਗੇ, ਹਰ ਜੂ ਹਰਮੰਦਰ ਆਵਹਿਗੇ, ਪਾਗ ਪਿਆਏ ਸੰਭਲ ਕੇ ਹਰ ਜੂ ਹਰਮੰਦਰ ਆਵਹਿਗੇ, ਲਿਖ ਸਹਿਜ ਮੁਕੇ ਹਰ ਪਰਬਤ ਤੇ, ਲਿਖ ਸਹਿਜ ਮੁਕੇ ਹਰ ਪਰਬਤ ਤੇ, ਤਸ ਸੋਭ ਦਿਵਾਲੇ ਪਾਵਹਿਗੇ, ਤਸ ਸੋਭ ਦਿਵਾਲੇ ਪਾਵਹਿਗੇ, ਤਸ ਸੋਭ ਦਿਵਾਲੇ ਪਾਵਹਿਗੇ, ਤਸ ਸੋਭ ਦਿਵਾਲੇ ਪਾਵਹਿਗੇ, ਪਲ ਪਾਗ ਪਿਆਏ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ, ਹਰ ਜੂ ਹਰ ਮੰਦਰ ਆਵਹਿਗੇ, ਪਲ ਪਾਗ ਪਿਆਏ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ, ਹਰ ਜੂ ਹਰ ਮੰਦਰ ਆਵਹਿਗੇ, ਪਾਪ ਸੰਭੂਹ ਬਿਨਾਸਨ ਕੋ, ਪਾਪ ਸੰਭੂਹ ਬਿਨਾਸਨ ਕੋ, ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਕਲ ਕੀ ਅਵਤਾਰ ਕਹਾਵਹਿਗੇ, ਪਲ ਪਾਗ ਪਿਆਏ ਸੰਭਲ ਕੇ ਹਰ ਜੂ ਹਰ ਮੰਦਰ ਆਵਹਿਗੇ, ਹਰ ਜੂ ਹਰ ਮੰਦਰ ਆਵਹਿਗੇ, ਹਰ ਜੂ ਹਰ ਮੰਦਰ ਆਵਹਿਗੇ, ਵਾਹਿਗੁਰੂ ਆਸਾ ਮਹੱਲਾ ਚੌਥਾ, ਜਿਨ ਮਸਤਕ ਤੁਰ ਹਰ ਲਿਖਿਆ, ਤਿਨ ਸਤਿਗੁਰ ਮਿਲਿਆ ਰਾਮ ਰਾਜ, ਅਗਿਆਨ ਅੰਧੇਰਾ ਕੱਟਿਆ ਗੁਰ ਗਿਆਨ ਘਟ ਬਣਿਆ, ਹਰ ਲਤਾ ਰਤਨ ਪਦਾਰਥ ਫਿਰ ਬਹੁੜ ਨਾ ਚੱਲਿਆ,
ਜਨ ਨਾਨਕ ਨਾਮ ਆਰਾਧਿਆ ਆਰਾਧ ਹਰ ਮਿਲਿਆ। ਸਲੋਕ ਮਹਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕਰਤ ਇਕਰਥ ਵਾਹ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੈ ਤਾਹੇ, ਸਤਿਯੁਗ ਰਸ ਸੰਤੋਖਾ ਧਰਮ ਗਰਥ ਵਾਹ, ਤ੍ਰਿਤਾ ਰਬਦ ਤਾ ਕਾ ਜੁਰ ਗਿਰਥ ਵਾਹ, ਦੁਆਪਰ ਤਪੈ ਕਾ ਸਤ ਅਗਰਥ ਵਾਹ, ਕਲ ਯੁਗ ਰਥ ਅਗਨਿਕਾ ਕੂੜ ਅਗਰਥ ਵਾਹ। ਮਹਲਾ ਪਹਿਲਾ। ਸ਼ਾਮ ਕਹੈ ਸਿਤੰਬਰ ਸਵਾਮੀ, ਸੱਚ ਮਹਿ ਆਛੈ ਸਾਚ ਰਹੇ, ਸਭ ਕੋ ਸੱਚ ਸਮਾਵੈ ਰਿਗ ਕਹਿ ਰਹਿਆ ਭਰਪੂਰ, ਰਾਮ ਨਾਮ ਦੇਵਾ ਮਹਿਸੂਰ, ਨਾ ਲੈ ਪ੍ਰਾਸ਼ਤ ਜਾਏ ਨਾਨਕ ਤੋਂ ਮੁਖੰਤਰ ਪਾਏ, ਜੁਜ ਮਹਿ ਜੋਰ ਛਲੀ ਚੰਦਰਾਵਲ ਨਾਨ ਕ੍ਰਿਸ਼ਨ ਜਾਦਮ ਪਹਿਆ, ਪਾਰ ਜਾਤ ਗੋਪੀ ਲੈ ਆਇਆ ਬਿੰਦਰਾਵਨ ਮੈਂ ਰੰਗ ਕੀਆ, ਕਲ ਮਹਿ ਵੇਦ ਅਥਰਬਣ ਹੁਆ ਨਾ ਖੁਦਾਈ ਅਲੋ ਪਿਆ, ਨੀਲ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀ ਅਮਲ ਕੀਆ, ਚਾਰੇ ਵੇਦ ਹੋਏ ਸੱਚਿਆ ਪੜ੍ਹੈ ਗੁਣ ਤਿੰਨ ਚਾਰ ਵਿਚਾਰ, ਪਾਉ ਭਗਤ ਕਰਨ ਵਿੱਚ ਸਦਾਏ ਤਉ ਨਾਨਕ ਮੁਖੰਤਰ ਪਾਏ, ਪੌੜੇ ਸਤਿਗੁਰ ਵਿੱਟੋ ਵਾਰਿਆ, ਮਿਲਿਆ ਖਸਮ ਸੰਭਾਲਿਆ ਜਿਨ ਕਰ ਉਪਦੇਸ਼ ਗਿਆਨ ਅੰਜਨ, ਇੰਨੀ ਨਿਤਰੀ ਜਗਤ ਨਿਹਾਲਿਆ ਖਸਮ ਛੋੜ ਦੂਜੈ ਲਗੇ, ਡੁੱਬੇ ਸੇਵਣ ਜਾ ਰਿਹਾ ਡੁੱਬੇ ਸੇਵਣ ਜਾ ਰਿਹਾ, ਸਤਿਗੁਰੂ ਹੈ ਮੋਹਿਤਾ ਵਿਰਲੇ ਕਿਨੇ ਵਿਚਾਰਿਆ, ਕਰ ਕਿਰਪਾ ਪਾਰ ਉਤਾਰਿਆ ਕਰ ਕਿਰਪਾ ਪਾਰ ਉਤਾਰਿਆ, ਸ੍ਰੀ ਵਾਹਿਗੁਰੂ। ਜਿਨੀਐ ਸਾਹਰ ਨਾਮ ਨਾ ਚੇਤੇ ਓਸੇ ਕਾਹੇ ਜਗ ਆਏ ਰਾਮ ਰਾਜੇ, ਇਹੋ ਮਾਨਸ ਜਨਮ ਦੁਲੰਬ ਹੈ ਨਾਮ ਬਿਨਾ ਬਿਰਥਾ ਸਭ ਜਾਏ, ਹੁਣ ਵਤੈ ਹਰ ਨਾਮ ਨਾ ਬੀਜਿਓ ਅੱਗੇ ਭੁਖਾ ਖਾਏ, ਮਨ ਮੁਖਾਨੋ ਫਿਰ ਜਨਮ ਹੈ ਨਾਨਕ ਹਰ ਭਾ। ਸਲੋਕ ਮਹਲਾ ਪਹਿਲਾ। ਸਿਮਲ ਰੁਕਸ ਰਾਇਰਾ ਅਤ ਦੀਰਗ ਅਤ ਮੁੱਚ, ਓਏ ਦਇਆ ਓਏ ਆਸ ਕਰ ਜਾਹੇ ਨਿਰਾਸੇ ਕਿੱਟ, ਹਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀ ਨਾਨਕਾ ਗੁਣ ਚੰਗਿਆਈਆਂ ਤੱਤ, ਸਭ ਕੋ ਨਿਵੇ ਆਪ ਕੋ ਪਰ ਕੋ ਨਿਵੇ ਨਾ ਕੋਏ, ਤਰ ਤਾਰਾ ਜੁ ਤੋਲੀਏ ਨਿਵੇ ਸਗੋਰਾ ਹੋਏ,
ਅਪਰਾਧੀ ਦੀਨ ਦੂਣਾ ਨਿਵੈ ਜੋ ਹੰਤਾ ਮਿਰ ਗਾਹੀ ਸੀਸ ਨਿਵਾਈ ਹੈ ਕਿਆ ਥੀਐ ਜਾਂ ਹਿਰਦੈ ਕਸੁਧੇ ਚਾਹੇ ਮਹਲਾ ਪਹਿਲਾ ਪੜ ਪੁਸਤਕ ਸੰਧਿਆ ਬਾਦੰ ਸਿਲ ਪੂਜਸ ਬਗਲ ਸਮਾਦੰ ਮੁਖ ਝੂਠ ਬਿਭੁਖਣ ਸਾਰੰ ਤ੍ਰੈਪਾਲ ਤੇ ਹਾਲ ਵਿਚਾਰੰ ਗਲ ਮਾਲਾ ਤਿਲਕ ਲਾਟੰ ਦੁਇ ਧੋਤੀ ਵਸਤਰ ਕਪਾਟੰ ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ ਨਿਸ਼ਚੋ ਕਰਮੰ ਕਹੁ ਨਾਨਕ ਨਿਸ਼ਚੋ ਧਿਆਵੈ ਵਿਣ ਸਤਿਗੁਰ ਵਾਟ ਨਾ ਪਾਵੈ ਪੌੜੀ ਕੱਪੜ ਰੂਪ ਸੁਹਾਵਣ ਛੱਡ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਭਾਵਣਾ ਹੁਕਮ ਕੀਏ ਮਨ ਭਾਵਦੇ ਰਾਹ ਪੀੜੈ ਅੱਗੇ ਜਾਵਣਾ ਨੰਗਾ ਦੁਜਕ ਚੱਲਿਆ ਤਾਂ ਦਿਸੈ ਖਰਾ ਡਰਾਵਣਾ ਕਰ ਔਗਣ ਪਸ਼ੋ ਤਾਵਣਾ ਕਰ ਔਗਣ ਪਸ਼ੋ ਤਾਵਣਾ ਵਾਹਿਗੁਰੂ ਤੂੰ ਹਰ ਤੇਰਾ ਸਭ ਕੋ ਸਭ ਤੁਧ ਉਪਾਏ ਰਾਮ ਰਾਜ ਕਿਸ ਹਾਥ ਕਿਸੈ ਦੈ ਕਿਸ ਨਾਹੀ ਸਭ ਚੱਲੈ ਚਲਾਏ ਜਿਨ ਤੂੰ ਮਿਲੈ ਪਿਆਰੇ ਸੇ ਤੁਧ ਮਿਲੈ ਜੋ ਹਰ ਮਨ ਪਾਏ ਜਨ ਨਾਨਕ ਸਤਿਗੁਰ ਭੇਟਿਆ ਹਰ ਨਾਮ ਤਰਾਏ ਨਾ ਤਰਾ ਸਲੋਕ ਮਹਲਾ ਪਹਿਲਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵੱਟ ਇਹੋ ਜਿਹਨੇ ਉਦੀ ਕਾ ਹਈ ਤਾਂ ਭਾਂਡੇ ਘੱਟ ਨਾ ਇਹ ਟੁੱਟੈ ਨਾਮ ਲੱਗੈ ਨਾ ਉਜਲੈ ਨਾ ਜਾਏ ਧਨ ਸੁਮਾਨ ਸਨਾਨਕਾ ਜੋਗਲ ਚੱਲੇ ਪਾਏ ਚੌਕੜ ਮੁੱਲਣ ਆਇਆ ਬਹਿ ਚੌਕੈ ਪਾਇਆ ਸਿੱਖਾਂ ਕੰਨ ਚੜਾਈਆ ਗੁਰ ਬ੍ਰਹਮਣ ਥੀਆ ਉਹ ਮੁਆਉ ਚੜ ਪਿਆ ਵੇਤ ਗਾ ਗਿਆ ਮਹਲਾ ਪਹਿਲਾ ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੋੜੀਆਂ ਲੱਖ ਗਾਲ ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨ ਸਜੀ ਨਾਲ ਤਗ ਪਾਉ ਕੱਤੀਏ ਬਾਮਣ ਮਟਿਆਏ ਕੋਹ ਬੱਕਰਾ ਰਿਨ ਖਾਇਆ ਸਭ ਕੋ ਆਖੈ ਪਾਏ ਹੋਏ ਪੁਰਾਣਾ ਸੁੱਟੀਐ ਪੀ ਫਿਰ ਪਾਈਐ ਹੋ ਨਾਨਕ ਤਗ ਨਾ ਟੁੱਟੇ ਜੇ ਤਗ ਹੋਵੇ ਜੋਰ ਮਹਲਾ ਪਹਿਲਾ ਮਾਈ ਮੰਨਿਆ ਪਤ ਉਪਜੈ ਸਾਲਾ ਹੀ ਸਚ ਸੂਤ ਦੁਰਗੈ ਅੰਦਰ ਪਾਈਐ ਤਗ ਨਾ ਤੁਕ ਸੂਤ ਮਹਲਾ ਪਹਿਲਾ ਤਗ ਨਾ ਇੰਦਰੀ ਤਗ ਨਾ ਨਾਰੀ ਭੜ ਕੇ ਥੁੱਕ ਪਵੈ ਨਿਤ ਦਾੜੀ ਤਗ ਨਾ ਪੈਰੀ ਤਗ ਨਾ ਆਖੀ ਤਗ ਨਾ ਜਿਹਵਾ ਤਗ ਨਾ ਆਖੀ
ਵਿਤ ਗਾਇਆ ਪੇਵਤੈ ਵਟ ਤਗ ਅਵਰਤ ਕਤੈ ਲੈ ਪਹਾੜ ਕਰੇ ਵਿਆਹ ਹੋ ਕੱਢ ਕਾਗਲ ਦੱਸੇ ਰਾਹ ਸੁਣ ਵੇਖੋ ਲੋਕਾ ਇਹੋ ਵਿਡਾਣ ਮਨ ਅੰਦਾ ਨਾ ਸੋ ਜਾਣ ਪੌੜੀ ਸਾਹਿਬ ਹੋਏ ਦਿਆਲ ਕਿਰਪਾ ਕਰੇ ਤਾਂ ਸਾਈਕਾਰ ਕਰਾਏ ਸੇ ਸੋ ਸੇਵਕ ਸੇਵਾ ਕਰੇ ਜਿਸਨੋ ਹੁਕਮ ਮਨਾਏ ਸੇ ਹੁਕਮ ਮੰਨਿਆ ਹੋਵੇ ਪ੍ਰਵਾਹ ਤਾਂ ਖਸਮ ਕਾ ਮਹਿਲ ਪਾਏ ਸੇ ਖਸਮ ਭਾਵੈ ਜੋ ਕਰੇ ਮਨੋ ਚਿੰਦਿਆ ਸੋ ਫਲ ਪਾਏ ਤਾਂ ਦਰਗਹਿ ਜਾਏ ਸੀ ਦਰਗਹਿ ਪੈਂਦਾ ਜਾਏ ਸੀ ਤਾਂ ਦਰਗਹਿ ਪੈਂਦਾ ਜਾਏ ਸੀ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਪੀਜੈ ਰਾਮ ਰਾਜੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀਜੈ ਹਰ ਕਰਤਾ ਸਭ ਕਿਛ ਜਾਣਦਾ ਸਿਰ ਰੋਗ ਹੱਥ ਦੀ ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁਧ ਹੈ ਹਰ ਭਗਤ ਹਰ ਲੀਜੈ ਵਾਹਿਗੁਰੂ ਸਲੋਕ ਮਹਲਾ ਪਹਿਲਾ ਗਊ ਬ੍ਰਾਹਮਣ ਕਉ ਕਰਲਾਵੋ ਗੋਬਰ ਤਰਨ ਨਾ ਜਾਈ ਧੋਤੀ ਟਿੱਕਾ ਤੈਦ ਮਾਲੀ ਧਾਨ ਮਲੇਸ਼ਾ ਖਾਈ ਅੰਤਰ ਪੂਜਾ ਪੜਹਿਕ ਤੇ ਬਾਸਨ ਜਮ ਤੁਰਕਾ ਪਾਈ ਛੋੜੀ ਲੈ ਪਾਖੰਡਾ ਨਾਮ ਲਈ ਚਾਹੇ ਤਰੰਦਾ ਮਹਲਾ ਪਹਿਲਾ ਮਾਨਸ ਖਾਣੇ ਕਰਹਿ ਨਿਵਾਜ ਛੁਰੀ ਵਗਾਇਣ ਤਿੰਨ ਗਲਤਾ ਤਿੰਨ ਘਰ ਬ੍ਰਹਮਣ ਪੂਰਹਿ ਨਾਦ ਉਹਨਾਂ ਪਿਆ ਵਹਿ ਉਹੀ ਸਾਧ ਕੂੜੀ ਰਾਸ ਕੂੜਾ ਵਪਾਰ ਕੂੜ ਬੋਲ ਕਰਹਿ ਆਹਾਰ ਸਰਮ ਧਰਮ ਕਾ ਡੇਰਾ ਦੂਰ ਨਾਨਕ ਕੂੜ ਰਹਿਆ ਭਰਪੂਰ ਮੱਥੇ ਟਿੱਕਾ ਤੇ ਟੋਟੀ ਕਾ ਖਾਈ ਹੱਥ ਛੁਰੀ ਜਗਤ ਕਾ ਸਾਈ ਨੀਲ ਵਸਤਰ ਪਹਿਰ ਹੋਵੇ ਪਰਵਾਨ ਮਲੇਸ਼ ਧਾਨ ਲੈ ਪੂਜੈ ਪ੍ਰਾਣ ਅਪਾਖਿਆ ਕਾ ਕੁੱਠਾ ਬੱਕਰਾ ਖਾਣਾ ਚੌਕੇ ਉੱਪਰ ਕਿਸੇ ਨਾ ਜਾਣਾ ਦੇਖੈ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੂੜਿਆਰ ਮਤ ਪਿਟੈ ਵੇ ਮਤ ਪਿਟੈ ਹੋਣ ਸਾਡਾ ਫਿਟੈ ਤਨ ਫਿਟੈ ਫੇਰ ਕਰੇਨ ਮਨ ਜੂਠੈ ਚੁਲੀ ਭਰੇਨ ਕਹੋ ਨਾਨਕ ਸੱਚ ਧਿਆਈਐ ਸੁੱਚ ਹੋਵੇ ਤਾਂ ਸੱਚ ਪਾਈਐ ਪੌੜੀ ਚਿਤੈ ਅੰਦਰ ਸਭ ਕੋ ਵੇਖ ਨਦਰੇ ਹੇਠ ਚਲਾਏ ਦਾ ਆਪੇ ਦੇ ਵਡਿਆਈ ਆਪੇ ਹੀ ਕਰਮ ਕਰਾਏ ਦਾ ਵੱਡੋ ਵੱਡਾ ਸਿਰ ਸਿਰ ਤੰਦੈ ਲਾਏ ਦਾ ਨਦਰੇ ਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਏ ਦਾ ਦਰ ਮੰਗਣ
ਭਿਖ ਨਾ ਪਾਏ ਦਾ ਦਰ ਮੰਗਣ, ਭਿਖ ਨਾ ਪਾਏ ਦਾ ਸ੍ਰੀ ਵਾਹਿਗੁਰੂ। ਪੌੜੀ ਚਿੱਤਾ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਈਂਦਾ, ਆਪੇ ਦੇਵੜੇ ਆਈਆਂ ਆਪੇ ਹੀ ਕਰਮ ਕਰਾਏਦਾ। ਵਡਹੋ ਵੜਾ ਵੜ ਮੇਦਨੀ ਸਿਰ ਸਿਰ ਧੰਦਾ ਲਾਈਂਦਾ, ਨਦਰ ਪੱਠੀ ਜੇ ਕਰੇ ਸੁਲਤਾਨਾ ਕਹੁ ਕਰਾਈਂਦਾ। ਦਰ ਮੰਗਣ ਭਿੱਖ ਨਾ ਪਾਈਂਦਾ, ਦਰ ਮੰਗਣ ਭਿੱਖ ਨਾ ਪਾਈਂਦਾ। ਆਸਾ ਮਹੱਲਾ ਚੌਥਾ, ਜਿਨ ਅੰਤਰ ਹਰ ਹਰ ਪ੍ਰੀਤ ਹੈ ਤੇ ਜਨ ਸੁਗੜ ਸਿਆਣੇ ਰਾਮ ਰਾਜ। ਜੇ ਬਾਹਰੋਂ ਭੁੱਲ ਚੁੱਕ ਬੋਲਦੇ ਪੀ ਖਰੇ ਹਰ ਪਾਣੇ, ਹਰ ਸੰਤਾਨੋਂ ਹੋਰ ਥਾਉ ਨਾਹੀ ਹਰ ਮਾਣ ਨਿਮਾਣੇ। ਜਨ ਨਾਨਕ ਨਾਮ ਦੀਬਾਣ ਹੈ ਹਰ ਤਾਣ ਸਤਾਣੇ ਤਾਣ ਸਤਾਣ। ਸ਼ਲੋਕ ਮਹਲਾ ਪਹਿਲਾ। ਜੇ ਮੋਹਾ ਕਾ ਕਰਮ ਹੈ ਕਰਮ ਹੈ ਪਿਤਰੀ ਦੇ ਅੱਗੇ ਵਸ ਜਾਣੀ ਹੈ ਪਿਤਰੀ ਚੋਰ ਕਰੇ ਵੱਡੀਏ ਹੱਥ ਦਲਾਲ ਕੇ ਮੁਸੀਏ ਕਰੇ ਨਾਨਕੇ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ। ਮਹਲਾ ਪਹਿਲਾ। ਜਿਉਂ ਜੋ ਰੁਸਰਣਾ ਬਣੀ ਆਵੇ ਵਾਰੋ ਵਾਰ ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ ਸੁੱਚੇ ਇਹ ਨਾ ਆਖੀਏ ਬਹਿਣ ਜੇ ਪਿੰਡਾ ਤੋਏ ਸੁੱਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਪੌੜੀ ਤੁਰੇ ਪੁਰਾਣੇ ਪਾਉਣਗੇ ਹਰ ਰੰਗੇ ਹਰਮ ਸਵਾਰਿਆ ਕੁੱਠੇ ਮੰਡਪ ਮਾੜਿਆ ਲਾਏ ਬੈਠੇ ਕਰ ਪਾ ਸਾਰਿਆ ਚੀਜ਼ ਮਨ ਪਾਵਦੇ ਹਰ ਬੁੱਝਣ ਨਾਹੀ ਹਾਰਿਆ ਕਰ ਫਰਮਾਇਆ ਵੇਖ ਮਹਿਲਤ ਮਰਨ ਵਸਾਰਿਆ ਜਰ ਆਈ ਜੋ ਬਨ ਹਾਰਿਆ ਜਰ ਆਈ ਜੋ ਬਨ ਹਾਰਿਆ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ ਗੁਰਸਿੱਖੀ ਸੋ ਥਾਨ ਪਾਲਿਆ ਲੈ ਤੂਰ ਮੁਖ ਲਾਵਾ ਗੁਰਸਿੱਖਾਂ ਕੀ ਕਾਲ ਥਾਏ ਪਏ ਜਿਨ ਹਰ ਨਾਮ ਧਿਆਵਾ ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸ਼ਲੋਕ ਮਹਲਾ ਪਹਿਲਾ। ਜੇਕਰ ਸੂਤਕ ਮੰਨਿਆ ਸਭ ਤੈ ਸੂਤਕ ਹੋਏ ਗੋਹੇ ਤੈ ਲੱਕੜੀ ਅੰਦਰ ਕੀੜਾ ਹੋਏ ਜੇਤੇ ਦਾਣੇ ਅੰਨ ਕੇ ਜੀਆਂ ਬਾਜ ਨਾ ਕੋਏ
ਪਹਿਲਾ ਪਾਣੀ ਜੀਉ ਹੈ ਜਿਥਰਿਆ ਸਭ ਕੋਇ, ਸੂਤਕ ਕਿਉ ਕਰ ਰੱਖੀਐ ਸੂਤਕ ਪਵੈ ਰਸੋਇ, ਨਾਨਕ ਸੂਤ ਕੇਵ ਨ ਉਤਰੈ, ਗਿਆਨ ਉਤਾਰੈ ਧੋਇ ਮਹਲਾ ਪਹਿਲਾ। ਮਨ ਕਾ ਸੂਤਕ ਲੋਭ ਹੈ ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ ਪਰ ਤ੍ਰੇ ਪਰ ਤਨ ਰੂਪ, ਅੱਖੀ ਸੂਤਕ ਵੇਖਣਾ ਪਰ ਤ੍ਰੇ ਪਰ ਤਨ ਰੂਪ, ਕੰਨੀ ਸੂਤ ਕੰਨ ਪੈ ਲਾਇਤ ਬਾਰੀ ਖਾਹੇ, ਨਾਨਕ ਹੰਸਾ ਆਦਮੀ ਬੱਦੇ ਜਮ ਪੁਰ ਜਾਏ ਮਹੱਲਾ ਪਹਿਲਾ। ਸਭੋ ਸੂਤ ਪਰਮ ਹੈ ਦੂਜਾ ਲੱਗੈ ਜਾਏ, ਜੰਮਣ ਮਰਨਾ ਹੁਕਮ ਹੈ ਭਾਣੇ ਆਵੈ ਜਾਏ, ਖਾਣਾ ਪੀਣਾ ਪਵਿੱਤਰ ਹੈ ਦੀ ਤੋਨ ਰਿਜਕ ਸੰਭਾਹੇ, ਨਾਨਕ ਜਿੰਨੀ ਗੁਰਮੁਖ ਬੁੱਝਿਆ ਤਿੰਨਾ ਸੂਤਕ ਨਾਹੇ ਪੌੜੇ, ਸਤਿਗੁਰ ਵੱਡਾ ਕਰਸਾਲਾ ਹੀ ਹੈ ਜਿਸ ਵਿੱਚ ਵੱਡੀਆਂ ਵਡਿਆਈਆਂ ਸਹਿ ਮਿਲਤ ਨਦਰੀ ਆਈਆਂ, ਜਾਤ ਸਭਾਣਾ ਤਾਂ ਮਨ ਵਸਾਈਆ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ, ਸਹਿ ਤੁਠੈ ਨੌ ਨਿਦ ਪਾਈਆਂ, ਸਹਿ ਤੁਠੈ ਨੌ ਨਿਦ ਪਾਈਆਂ, ਗੁਰਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਰਾਮ ਰਾਜੇ, ਕਰ ਸੇਵੈ ਹੈ ਪੂਰਾ ਸਤਿਗੁਰੂ, ਭੁੱਖ ਜਾਏ ਲੈ ਮੇਰੀ, ਗੁਰਸਿੱਖਾਂ ਕੀ ਭੁੱਖ ਸਭ ਗਏ, ਤਿੰਨ ਪਿੱਛੇ ਹੋਰ ਖਾਏ ਬਨੇ, ਜਨ ਨਾਨਕ ਹਰ ਪੁੰਨ ਬੀਜਿਆ ਫਿਰ ਟੁੱਟ ਨਾ ਆਵੇ, ਹਰ ਪੁੰਨ ਕੇਰੇ ਹਰ ਸਲੋ ਮਹੱਲਾ ਪਹਿਲਾ। ਪਹਿਲਾ ਸੁੱਚਾ ਆਪ ਹੋਏ ਸੁੱਚੇ ਬੈਠਾਇਆ, ਸੁੱਚਾ ਅੱਗੇ ਰੱਖਿਓ ਕੋਈ ਨਾ ਪਿਟਿਓ ਜਾਏ, ਸੁੱਚਾ ਹੋਏ ਕੇ ਜੇ ਵਿਆ ਲੱਗਾ ਆਪਣ ਸਲੋਕ, ਤੂੰ ਹੱਥੀ ਜਾਈ ਛੱਟਿਆ ਕਿਸੇ ਲੱਗਾ ਦੋਖ, ਅੰਨ ਦੇਵਤਾ ਪਾਣੀ ਦੇਵਤਾ ਉਬੈ ਸੰਤਰ ਦੇਵਤਾ ਲੂ, ਪੰਜਵਾਂ ਪਾਇਆ ਕਿਰਤ ਤਾ ਹੋਆ ਪਾਕ ਪਵਿੱਤ, ਪਾਪੀ ਸ਼ੋਤਨ ਗੱਡਿਆ ਥੁੱਕਾਂ ਪਈਆਂ ਤਿੱਤ, ਜਿਤਮੁਖ ਨਾਮ ਨਾ ਉਚਰੈ ਬਿਨਾ ਵਰ ਸਖਾਹੇ, ਨਾਨਕ ਏਵੈ ਜਾਣੀਐ, ਥੁੱਕਾ ਪਾਹੇ ਮਹਲਾ ਪਹਿਲਾ। ਭੰਡ ਜੰਮੀਐ ਭੰਡ ਨਮੀਐ ਭੰਡ ਵੰਗਣ ਵੀ ਆਹੋ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹੋ, ਭੰਡ ਮੁਆ ਭੰਡ ਪਾਲੀਐ ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ,
ਭੰਡ ਹੋਈ ਭੰਡ ਉਪਜੈ ਭੰਡੈ ਬਾਜ ਨਾ ਕੋਏ ਨਾਨਕ ਭੰਡੈ ਬਾਹਰ ਆਏ ਕੋ ਸੱਚਾ ਸੋਏ ਜਿਤ ਮੁਖ ਸਦਾ ਸਲਾਹੀ ਹੈ ਭਾਗਾ ਰਤੀ ਚਾਰ ਨਾਨਕ ਤੇ ਮੁਖ ਉਜਲੇ ਤਿਤ ਸੱਚੈ ਦਰਬਾਰ ਪੌੜੀ ਸਭ ਕੋ ਆਖੇ ਆਪਣਾ ਜਿਸ ਨਾਹੀ ਸੋਚਣ ਕੱਢੀਐ ਕੀਤਾ ਆਪਣਾ ਆਪੇ ਹੀ ਲਿਖਾ ਸੰਡੀਐ ਜਾ ਰਹਿਣਾ ਨਾਹੀਐ ਤਾਕਾਇਤ ਗਰਭ ਹੰਡੀਐ ਕਿਸੇ ਨਾ ਆਖੀਐ ਪੜ ਅੱਖਰ ਇਹੋ ਬੁਝੀਐ ਮੂਰਖ ਨਾਲ ਨਾ ਲੁਜੀਐ ਨਾਲ ਨਾ ਲੁਜੀਐ ਮੂਰਖ ਨਾਲ ਨਾ ਲੁਜੀਐ ਗੁਰਸਿੱਖਾਂ ਮਨ ਵਧਾਈਆਂ ਜਿੰਨਾ ਮੇਰਾ ਸਤਿਗੁਰ ਡਿੱਠਾ ਰਾਮ ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ ਗੁਰਸਿੱਖਾਂ ਮਨ ਮਿਠਾ ਹਰ ਦਰਗਹਿ ਗੁਰਸਿੱਖ ਪੈਰ ਆਈਐ ਜਿੰਨਾ ਮੇਰਾ ਸਤਿਗੁਰ ਡਿੱਠਾ ਜਨ ਨਾਨਕ ਹਰ ਹਰ ਹੋਇਆ ਹਰ ਹਰ ਮਨ ਉਠਾ ਸਲੋਕ ਮਹਲਾ ਪਹਿਲਾ ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ ਫਿੱਕੋ ਫਿੱਕਾ ਸਦੀਆ ਫਿੱਕਾ ਫਿੱਕੀ ਸੋਏ ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਈ ਮਹਲਾ ਪਹਿਲਾ ਅੰਦਰੋਂ ਝੂਠੇ ਪੈਜ ਬਾਹਰ ਦੁਨੀਆਂ ਅੰਦਰ ਫੈਲ ਅੱਠ ਸੱਠ ਤੀਰਥ ਜੇ ਨਹਾਵੈ ਉਤਰੈ ਨਾਹੀ ਮੈਲ ਜਿਨ ਪਟ ਅੰਦਰ ਬਾਹਰ ਗੁਦਰ ਤੇ ਭਲੇ ਸੰਸਾਰ ਤਿੰਨ ਨੇ ਹੋ ਲਗਾ ਰੱਬ ਸੇਤੀ ਦੇਖਣੇ ਵਿਚਾਰ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਏ ਪਰਵਾਹ ਨਾਹੀ ਕਿਸੈ ਕੇਰੀ ਬਾਜ ਸੱਚੇ ਨਾ ਦਰ ਵਾਟ ਉੱਪਰ ਖਰਚ ਮੰਗਾ ਜਬੈ ਦੇਤਾ ਖਾ ਦੀਵਾਨ ਇੱਕ ਕਲਮੇ ਕਾ ਹਮਾ ਤੁਮਾ ਮੇ ਦਰ ਲਏ ਲੇਖਾ ਪੀੜ ਛੁੱਟੈ ਨਾਨਕਾ ਜੋ ਤੇਲ ਪੌੜੀ ਆਪੇ ਹੀ ਕਰਨਾ ਕੱਲ ਆਪੇ ਹੀ ਤੈ ਤਾਰੀਐ ਦੇਖੈ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ ਜੋ ਆਇਆ ਸੀ ਚੱਲ ਸੀ ਸਭ ਕੋਈ ਆਏ ਵਾਰੀ ਹੈ ਜਿਸਕੇ ਜੀ ਪ੍ਰਾਣ ਹੈ ਕਿਉ ਸਾਹਿਬ ਮਨ ਨੂੰ ਵਿਸਾਰੀ ਹੈ ਆਪਣਾ ਕੀ ਆਪਣਾ ਆਪੇ ਹੀ ਕਾਜ ਸਵਾਰੀ ਹੈ ਆਪੇ ਹੀ ਕਾਜ ਸਵਾਰੀ ਹੈ ਆਪਣਾ
ਆਸਾ ਮਹਲਾ ਚੌਥਾ ਜਿੰਨਾ ਭੇਟਿਆ ਮੇਰਾ ਪੂਰਾ ਸਤਿਗੁਰੂ ਤਿੰਨ ਹਰ ਨਾਮ ਦੇ ਰੜਾ ਵੈ ਰਾਮ ਰਾਜੇ ਤ੍ਰਿਸ਼ਨਾ ਭੁੱਖ ਸਭ ਉਤਰੈ ਜੋ ਹਰ ਤਿਸ ਕੀ ਤ੍ਰਿਸ਼ਨਾ ਭੁੱਖ ਸਭ ਉਤਰੈ ਜੋ ਹਰ ਨਾਮ ਤੇ ਆਵੈ ਜੋ ਹਰ ਹਰ ਨਾਮ ਤੇ ਆਏ ਦੇ ਤਿੰਨ ਜਮ ਨੇੜ ਨਾਵੈ ਜਨ ਨਾਨਕ ਕਉ ਹਰ ਕਿਰਪਾ ਕਰ ਨਿਤ ਜਪੈ ਹਰ ਨਾਮ ਹਰ ਨਾਮ ਤਰਾ ਸਲੋਕ ਮਹਲਾ ਦੂਜਾ ਇੱਕ ਨਹੀਂ ਆਸੀ ਦੂਜਾ ਲੱਗੈ ਜਾਏ ਜੰਮਣ ਨਾਨਕ ਆਸੀ ਕਾਂਡੀਐ ਸਦੀ ਰਹਿ ਸਮਾਏ ਚੰਗੇ ਚੰਗਾ ਕਰਮਾਂ ਨੇ ਮੰਦੇ ਮੰਦਾ ਹੋਏ ਆਸ਼ਿਕ ਇਹ ਨਾ ਆਖੀਐ ਜੇ ਲਿਖੈ ਵਰਤੈ ਸੋਈ ਮਹਲਾ ਦੂਜਾ ਸਲਾਮ ਜਵਾਬ ਦੋਵੇ ਕਰੈ ਸਲਾਮ ਜਵਾਬ ਦੋਵੇ ਕਰੇ ਮੁੰਡੋ ਕੁਥਾ ਜਾਏ ਨਾਨਕ ਦੋਵੇ ਕੂੜੀਆ ਥਾਏ ਨਾ ਕਾਏ ਪਾਏ ਪੌੜੀ ਜਿਤ ਸੇਵਿਆ ਸੁਖ ਪਾਈਐ ਸੋ ਸਾਹਿਬ ਸਦਾ ਸਮਾਲੀ ਅਗਰ ਕੀਤ ਕੋਈ ਆਪਣਾ ਸਾ ਕਾਲ ਬੁਰੇ ਕਿਉਂ ਕਾਲੀਐ ਨਾਮ ਨ ਕੀਚਾਈ ਦੇ ਲੰਮੀ ਨਦਰ ਨਿਹਾਲੀਐ ਜੋ ਸਾਹਿਬ ਨਾਲ ਹਾਰੀਐ ਤੇ ਵੇਹਾ ਪਾਸਾ ਟਾਲੀਐ ਕਿਛੁ ਲਾਹੇ ਉੱਪਰ ਕਾਲੀਐ ਲਾਹੇ ਉੱਪਰ ਕਾਲੀਐ ਜਿਨੀ ਗੁਰਮੁਖ ਨਾਮ ਤੇ ਆਇਆ ਤਿੰਨਾ ਫਿਰ ਵਿਗੜ ਨਾ ਹੋਈ ਰਾਮ ਰਾਜ ਜਿਨੀ ਸਤ ਗੁਰ ਪੁਰਖ ਮਨਾਇਆ ਤਿੰਨ ਪੂਜੇ ਸਭ ਕੋਈ ਜਿਨੀ ਸਤ ਗੁਰ ਪਿਆਰਾ ਸੇਵਿਆ ਤਿੰਨ ਸੁਖ ਸਦ ਹੋਈ ਜਿਨਾ ਨਾਨਕ ਸਤਿਗੁਰ ਪਿਟਿਆ ਤਿਨਾ ਮਿਲਿਆ ਹਰ ਸੋਈ ਵਾਹਿਗੁਰੂ ਸਲੋਕ ਮਹਲਾ ਦੂਜਾ ਚੱਕਰ ਲੱਗੈ ਚੱਕਰੀ ਨਾਲੇ ਗਰਭਵਾਸ ਗੱਲਾਂ ਕਰੇ ਕਨੇਰੀਆਂ ਖਸਮ ਨਾ ਪਾਏ ਸਾਧ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨੀ ਨਾਨਕ ਜਿਸਨੂੰ ਲੱਗਾ ਤਿਸ ਮਿਲੇ ਲੱਗਾ ਸੋ ਪ੍ਰਵਾਨ ਮਹਲਾ ਦੂਜਾ ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਉ ਬੀਜੇ ਬਿਖ ਮੰਗੈ ਅੰਮ੍ਰਿਤ ਵੇਖੋ ਇਹੋ ਨਿਆਓ ਮਹਲਾ ਦੂਜਾ
ਨਾਲ ਆਣੇ ਦੋਸਤੀ ਕਦੇ ਨਾ ਆਵੇ ਰਾਸ ਜਿਹਾ ਜਾਣੇ ਤਿਹੋ ਵਰਤੈ ਵੇਖੋ ਕੋ ਨਿਰਜਾਸ ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੇ ਪਾਸ ਸਾਹਿਬ ਛੇਤੀ ਹੁਕਮ ਨਾ ਚੱਲੈ ਕਹੀ ਬਣੇ ਅਰਦਾਸ ਕੂੜ ਕਮਾਣੇ ਕੂੜ ਹੋਵੇ ਨਾਨਕ ਸਿਫਤ ਵਿਗਾਸ ਮਹਲਾ ਦੂਜਾ ਨਾਲ ਆਣੇ ਦੋਸਤੀ ਵਡਾਰੂ ਸੁਨੇਹ ਪਾਣੀ ਅੰਦਰ ਲੀਕ ਦਿਓ ਤਿਸਦਾ ਥਾਉ ਨਾ ਥਿਹੋ ਮਹਲਾ ਦੂਜਾ ਹੋਏ ਆਣਾ ਕਰੇ ਕੰਮ ਆਣ ਨਾ ਸਕੈ ਰਾਸ ਜੇ ਇੱਕ ਅੱਧ ਚੰਗੀ ਕਰੇ ਦੂਜੀ ਪੀਵੇ ਰਾਸ ਪੌੜੀ ਚੱਕਰ ਲੱਗੇ ਚੱਕਰੀ ਜੇ ਚੱਲੈ ਖਸਮੈ ਪਾਏ ਹੁਰਮਤ ਉਹ ਵਜਹ ਉਹ ਵਜਹ ਤੇ ਦੂਣਾ ਖਾਏ ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ ਵਜਵਾਏ ਅਗਲਾ ਮੋਹੇ ਮੋਹੇ ਪਾਣਾ ਖਾਏ ਜਿਸ ਖਾਵਣਾ ਤਿਸ ਕਹੀ ਐਸਾ ਵਾਸ ਨਾਲ ਗੁਰਮਣ ਚੱਲਾਈ ਨਾਲ ਖਸਮ ਚੱਲੈ ਅਰਦਾਸ ਚੱਲੈ ਅਰਦਾਸ ਜਿਨਾ ਅੰਤਰ ਗੁਰਮੁਖ ਪ੍ਰੀਤ ਹੈ ਤਿਨ ਹਰ ਰੱਖਣ ਹਾਰਾ ਰਾਮ ਰਾਜੇ ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ ਜਿਨ ਹਰ ਸੇ ਤੇ ਮਨ ਮੰਨਿਆ ਸਭ ਦੁਸ਼ਟ ਚੱਕ ਮਾਰਾ ਜਨ ਨਾਨਕ ਨਾਮ ਧਿਆਇਆ ਹਰ ਰੱਖਣ ਹਾਰਾ ਸਲੋਕ ਮਹਲਾ ਦੂਜਾ ਇੱਕ ਨੇ ਹੀ ਦਾਤ ਆਪਸ ਤੇ ਜੋ ਪਾਈਐ ਨਾਨਕ ਸਾ ਕਰਮਾਤ ਸਾਹਿਬ ਜੁਠੈ ਜੋ ਮਿਲੈ ਮਹਲਾ ਦੂਜਾ ਇਕ ਨਹੀਂ ਚੱਕਰੀ ਜਿਤ ਭਉ ਖਸਮ ਨਾ ਜਾਏ ਨਾਨਕ ਸੇਵਕ ਕਾਂਡੀਐ ਜੇ ਸੇਤੀ ਖਸਮ ਸਮਾਏ ਪੌੜੀ ਨਾਨਕ ਅੰਤ ਨਾ ਜਪਨੀ ਹਰ ਤਾ ਕੇ ਪਾਰਾ ਵਾਰ ਆਪਰਾਏ ਫਿਰ ਆਪ ਕਰਾਏ ਮਾਰ ਇੱਕ ਨਾ ਗਲੀ ਜਨੇਰੀਆਂ ਇੱਕ ਤੁਰੀ ਚੜੈ ਪਿਸ਼ਿਆਰ ਆਪਰਾਏ ਕਰਿਆ ਹਉ ਕੈਸੋ
ਕਰੀ ਪੁਕਾਰ, ਨਾਨਕ ਕਰਨਾ ਜਿਨ ਕੀਆ ਫਿਰ ਤਿਸ ਹੀ ਕਰਨੀ ਸਾ, ਤਿਸ ਹੀ ਕਰਨੀ ਸਾ। ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ
ਪ੍ਰਭ ਪਾਇਓ ਜਿਨ ਪ੍ਰੇਮ ਕੀਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਸਾਚ ਕਹੋ ਸੁਣ ਲੈ ਹੋ ਸਭ, ਸਾਚ ਕਹੋ ਸੁਣ ਲੈ ਹੋ ਸਭ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਕਹਾਂ ਪਇਓ ਜੋ ਦੋ ਲੋਚਨ ਮੂੰਦ ਕੈ, ਕਹਾਂ ਪਇਓ ਜੋ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ, ਜਿਨ ਪ੍ਰਭ ਪਾਇਓ ਜਿਨ ਪ੍ਰੇਮ ਕੀਓ। ਨਾਤ ਫਿਰਿਓ ਲੀਏ ਸਾਤ ਸਮੁੰਦਰ, ਨਾਤ ਫਿਰਿਓ ਲੀਏ ਸਾਤ ਸਮੁੰਦਰ, ਲੋਕ ਗਾਇਓ ਪਰਲੋਕ ਗਵਾਇਓ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਬਾਸ ਕੀਓ ਬਿਖਿਆਨ ਸੋ ਬੈਠ ਕੇ, ਬਾਸ ਕੀਓ ਬਿਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਬਿਤਾਇਓ, ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ। ਸਾਚ ਕਹੋ ਸੁਣ ਲੈ ਹੋ ਸਭੈ,
ਮਨ ਲੇਹੁ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਜਿਨ ਪ੍ਰੇਮ ਕੀਓ ਮਨ ਐਸਾ ਨਿਹੁ ਕਰੇ ਹੋ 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 ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਮਨ ਐਸਾ ਨਿਹੁ ਕਰੇ ਹੋ ਮਨ ਐਸਾ ਨਿਹੁ ਕਰੇ ਹੋ ਮਨ ਐਸਾ ਨਿਹੁ ਕਰੇ ਹੋ ਜੈਸੀ ਮਛਲੀ ਨੀਰ ਜੈਸੀ ਮਛਲੀ ਨੀਰ ਜੈਸੀ ਮਛਲੀ ਨੀਰ ਜੈਸੀ ਮਛਲੀ ਨੀਰ ਇੱਕ ਖਿਨ ਪੀਨਾ ਤੀਰੇ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਮਨ ਐਸਾ ਨਿਹੁ ਕਰੇ ਹੋ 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 ਜੈਸੀ ਚਾਤ੍ਰਿਕ ਪਿਆਸ ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ
ਮਨ ਐਸਾ ਨੇਹੁ ਕਰੇਹ ਮਨ ਐਸਾ ਨੇਹੁ ਕਰੇਹ ਮਨ ਐਸਾ ਨੇਹੁ ਕਰੇਹ ਹਰ ਪ੍ਰੀਤ ਕਰੀ ਜੈ ਇਹੋ ਮਨ ਦੀ ਜੈ ਅਤ ਲਾਈਐ ਚਿਤ ਮੁਰਾਰੀ ਪ੍ਰੀਤ ਕਰੀ ਜੈ ਇਹੋ ਮਨ ਦੀ ਜੈ ਅਤ ਲਾਈਐ ਚਿਤ ਮੁਰਾਰੀ ਮਾਨ ਨ ਕੀਜੈ ਸਰਣ ਪਰੀਜੈ ਦਰਸ਼ਨ ਕੋ ਬਲਿਹਾਰੀ ਦਰਸ਼ਨ ਕੋ ਬਲਿਹਾਰੀ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਮਨ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ ਗੁਰਸੋ ਪ੍ਰਸੰਨੇ ਮਿਲਣਾ ਵਿਸ਼ੁਣੇ ਤਨ ਦੇ ਦਿਸਾਚ ਸੁਨੇਹਾ ਗੁਰਸੋ ਪ੍ਰਸੰਨੇ ਮਿਲਣਾ ਵਿਸ਼ੁਣੇ ਤਨ ਦੇ ਦਿਸਾਚ ਸੁਨੇਹਾ ਕਹੁ ਨਾਨਕ ਸੰਤ ਅਨੰਤ ਠਾਕੁਰ ਕੇ ਹਰਿ ਸਿਉ ਕੀਜੈ ਨੇਹਾ ਹਰਿ ਸਿਉ ਕੀਜੈ ਨੇਹਾ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਨੇਹੋ ਮਨ ਐਸਾ ਮਨ ਐਸਾ ਨੇਹੋ ਕਰੇ ਮਨ ਐਸਾ ਨੇਹੋ ਕਰੇ ਜੈਸੀ ਚਾਤ੍ਰਿਕ ਪਿਆਸ ਜੈਸੀ ਚਾਤ੍ਰਿਕ ਪਿਆਸ ਖਿਨ ਖਿਨ ਬੂੰਦ ਚਵੈ ਬਰਸ ਸੁਹਾਵੇ ਮੇਹੋ ਮਨ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ ਮਨ ਐਸਾ ਨੇਹੋ ਕਰੇ ਹੋ
ਹਰ ਜੁਗ ਜੁਗ ਭਗਤ ਪਾਇਆ ਐਜ ਰੱਖਦਾ ਆਇਆ ਰਾਮ ਰਾਜ ਹਰ ਨਾਖਸ ਦੁਸ਼ਟ ਹਰ ਮਾਰਿਆ ਪ੍ਰਹਲਾਦ ਤਰਾਇਆ ਅਹੰਕਾਰੀਆ ਨਿੰਦਕਾ ਪਿੱਠ ਦੇ ਨਾਮ ਦੇਵ ਮੁਖ ਲਾਇਆ ਜਨ ਨਾਨਕ ਐਸਾ ਹਰ ਸੇਵਿਆ ਪੰਤ ਲੈ ਛਡਾਇਆ ਜਨ ਨਾਨਕ ਐਸਾ ਹਰ ਸੇਵਿਆ ਸਲੋਕ ਮਹਲਾ ਪਹਿਲਾ ਆਪੇ ਭਾਂਡੇ ਸਾਜੀਆਂ ਨੇ ਆਪੇ ਪੂਰਨ ਦੇ ਇੱਕ ਨੇ ਸਮਾਈ ਐ ਚੁੱਲੇ ਰੈਨ ਚੜੇ ਇੱਕ ਨੇ ਹਾਲੀ ਪੈਸਾ ਨੇ ਕੁੱਪ ਰੈਨ ਖੜੇ ਤਿਨਾ ਸਵਾਰੇ ਨਾਨਕਾ ਜਿਨ ਕਉ ਨਦਰ ਕਰੇ ਮਹਲਾ ਦੂਜਾ ਆਪੇ ਸਜ ਕਰੇ ਆਪ ਜਾਈ ਤੇ ਰੱਖੇ ਆਪ ਤਿਸ ਵਿੱਚ ਜਨ ਤੇ ਉਪਾਇ ਕਹਿ ਦੇਖੇ ਥਾ ਉਥਾ ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ ਪੌੜੀ ਵੱਡੇ ਕੀਆਂ ਵਡਿਆਈ ਕਿਛ ਕਹਿਣਾ ਕਹਿਣ ਨਾ ਜਾਏ ਸੋ ਕਰਤਾ ਕਦਰ ਕਰੀ ਦੇ ਜੀਆਂ ਰਿਜਕ ਸੰਭਾਏ ਸਾਈ ਕਰ ਮਾਵੜੀ ਤੁਰ ਛੋਟੀ ਤਿੰਨੇ ਪਾਏ ਨਾਨਕ ਕੀ ਬਾਹਰੀ ਹੋਰ ਦੂਜੀ ਨਾਹੀ ਜਾਏ ਸੋ ਕਰੇ ਜੇਤ ਸਰ ਜਾਏ ਰਜਾਏ ਰਜਾਏ ਸੁਧ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਪੌੜੀ ਵੱਡੇ ਕੀਆਂ ਵਡਿਆਈਆਂ ਕੁਛ ਕਹਿਣਾ ਕਹਿਣ ਨਾ ਜਾਏ ਸੋ ਕਰਤਾ ਕਾਦਰ ਕਰੀਮ ਦੇ ਜੀਆਂ ਨੇ ਸਮਾਏ ਸਾਈ ਕਰ ਕਮਾਵਣੀ ਤਰਛੋਡੀ ਤਿੰਨੇ ਪਾਏ ਨਾਨਕ ਏਕੀ ਬਾਹਰੀ ਹੋਰ ਦੂਜੀ ਨਾਹੀਂ ਜਾਏ ਸੋ ਕਰੇ ਜਿਤ ਸਹਿਰ ਜਾਏ ਕਰੇ ਜਿਤ ਸਹਿਰ ਜਾਏ ਸ਼ੁੱਧ ਰਾਮ ਕਲੀ ਮਹਲਾ ਨਾਸਰੀ ਮਹੱਲਾ ਪਹਿਲਾ ਆਰਤੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਵਾਹਿਗੁਰੂ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕਾ ਮੰਡਲ ਜਨਕ ਮੋਤੀ ਵਾਹਿਗੁਰੂ ਧੂਪ ਮਲ ਆਨ ਲੋ ਪਵਨ ਚਗਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ ਕੈਸੀ ਆਰਤੀ ਹੋਏ ਪਾਵ ਖੰਡਨਾ ਤੇਰੀ ਆਰਤੀ ਅਨਹਤਾ ਸ਼ਬਦ ਬਾਜੰਤ ਪੇਰੀ ਵਾਹਿਗੁਰੂ ਸਸਤਵ ਨੈਣ ਨਨ ਨੈਣ ਹੈ ਤੋਹੀ ਕਉ ਸਹਸ ਮੂਰਤ ਨਨਾ ਏਕ ਤੋਹੀ ਸਹਸ ਪਦ ਬਿਮਲ ਨਾਨੇਕ ਪਦ ਗੰਧ ਬਿਨ ਸਹਸ ਤਾਵ ਗੰਧ ਏਵ ਚਲਤ ਮੋਹੀ ਵਾਹਿਗੁਰੂ ਸਾਹਿਬ ਮਹਿ ਜੋਤ ਜੋਤ ਹੈ ਸੋਇ ਤਿਸਕੈ ਚਾਨਣ ਸਾਹਿਬ ਮਹਿ ਚਾਨਣ ਹੋਏ ਗੁਰ ਸਾਖੀ ਜੋ
ਜੋਤ ਪ੍ਰਗਟ ਹੋਏ, ਵਾਹਿਗੁਰੂ ਜੋਤ ਇਸ ਭਾਵੈ ਸੁਆਰਤੀ ਹੋਏ, ਹਰ ਚਰਨ ਕਮਲ ਮਕਰੰਦ ਲੋਭਿਤ ਮਨ, ਆਨੰਦ ਨ ਮੋਹੇ ਆਹੀ ਪਿਆਸਾ, ਕਿਰਪਾ ਜਲ ਦੇ ਨਾਨਕ ਸਰ ਤੋਂ, ਹੋਏ ਜਾਤੇ ਤੇਰੇ ਨਾਮ ਵਾਸਾ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਨਾਮ ਬਿਨਾ ਝੂਠੇ ਸਗਲ ਪਸਾਰੇ, ਨਾਮ ਤੇਰੋ ਆਸਨੋ ਨਾਮ ਤੇਰੋ ਯੂਰਸਾ, ਨਾਮ ਤੇਰਾ ਕੇਸਰੋ ਲੇਸ਼ਿਤ ਤਾਰੇ, ਨਾਮ ਤੇਰਾ ਅੰਬਲਾ ਨਾਮ ਤੇਰੋ ਚੰਦਨ, ਕਸ ਜਪੇ ਨਾਮ ਲੈ ਤੁਝ ਹੈ ਕੋ ਚਾਰੇ, ਨਾਮ ਤੇਰਾ ਦੇਵਾ ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੇ ਕੀ ਜੋ ਤਿਲ ਗਾ, ਵਾਹਿਗੁਰੂ ਭਇਓ ਜਿਆਰੂ ਪਵਨ ਸਗਲਾਰੇ, ਨਾਮ ਤੇਰੋ ਤਾਗਾ ਨਾਮ ਫੂਲ ਮਾਲ ਪਾਰ ਅਠਾਰ ਸਗਲ ਜੁਠਾਰ, ਤੇਰੋ ਕੀਆ ਵਾਹਿਗੁਰੂ ਤੁਝੈ ਕਿਆ ਅਰਪੂ, ਨਾਮ ਤੇਰਾ ਤੂੰ ਹੀ ਚਬਰ ਟੁਲਾਰੇ, ਦਸ ਅੱਠ ਸੱਠੇ ਚਾਰੇ ਕਾਰੇ, ਇਹ ਹੈ ਵਰਤਣ ਹੈ ਸਗਲ ਸੰਸਾਰੇ, ਗੈਰ ਵੇਦਾ ਨਾਮ ਤੇਰੋ ਆਰਤੀ ਸਤ ਨਾਮ ਹੈ ਹਰ ਭੋਗ ਤੁਹਾਰੇ, ਕ੍ਰਿਤ ਸਾਜ ਆਰਤੀ ਪਾਰਣ ਜਾਓ ਕਮਲਾ ਪਾਤੀ, ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ ਰਾਮ ਰਾਏਕ, ਉਤਮ ਦਿਯਰਾ ਨਿਰਮਲ ਬਾਤੀ ਤੂੰ ਹੀ ਨਿਰੰਜਨ ਕਮਲਾ ਪਾਤੀ, ਰਾਮਾ ਭਗਤ ਰਾਮਾਨੰਦ ਜਾਨ ਪੂਰਨ ਪਰਮਾਨੰਦ ਬਖਾਨ, ਮਦਨ ਮੂਰਤ ਪੈ ਤਾਰ ਗੋਬਿੰਦ, ਸੈਨ ਪਣੈ ਪਜ ਪਰਮਾਨੰਦ, ਸੁਨ ਸੰਧਿਆ ਤੇਰੀ ਦੇਵ ਦੇਵਾ ਕਰ, ਆਦ ਪਤ ਆਦ ਸਮਾਏ, ਵਾਹਿਗੁਰੂ ਸਿੱਧ ਸਮਾਦ ਤੇਰਾ ਅੰਤ ਨਹੀਂ ਪਾਇਆ, ਲਾਗ ਰਹੇ ਸਰਣਾਈ ਵਾਹਿਗੁਰੂ ਲੈ ਹੋ ਆਰਤੀ ਹੋ ਪੁਰਖ ਨਿਰੰਜਨ, ਸਤ ਗੁਰ ਪੂਜੋ ਪਾਈ, ਠਾਡਾ ਬ੍ਰਹਮ ਨਿਗਮ ਵਿਚਾਰ ਤੇਰੋ ਅਲਖ ਨ ਲਖਿਆ ਜਾਈ, ਤਤ ਤੇਲ ਹਰ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ ਜੋਤ ਲਾਏ ਜਗਦੀਸ਼ ਜਗਾਇਆ, ਬੂਜੈ ਬੂਜਨ ਹਾਰਾ ਵਾਹਿਗੁਰੂ ਪੰਚੇ ਸ਼ਬਦ ਅਨਾਹਦ ਬਾਣੀ ਸੰਗੇ ਸਾਰੰਗ ਪਾਣੀ,
ਕਬੀਰ ਦਾਸ ਤੇਰੀ ਆਰਤੀ ਕੀਨੀ ਨਿਰੰਕਾਰ ਨਿਰਵਾਣੀ ਜੀ ਗੋਪਾਲ ਤੇਰਾ ਆਰਤਾ ਵਾਹਿਗੁਰੂ ਜੋ ਜਨ ਤੁਮਰੀ ਭਗਤ ਕਰਨ ਦੇ ਤਿਨ ਕਿਰਪਾ ਦਿਸਵਾ ਦਾਲ ਸੀਤਾ ਮੰਗੋ ਕੀਓ ਅਮਰਤਾ ਖੁਸ਼ੀ ਕਰੈ ਨਿਤ ਜੀ ਵਾਹਿਗੁਰੂ ਪਨੀਆਂ ਸਾਧਨ ਨਿਕਾਇਆ ਨਾਲ ਮੰਗੋ ਸਤ ਸੀ ਤਉ ਪੈਸ ਮੰਗੋ ਲਾਵੇਰੀ ਤਾਜ ਨੀ ਚੰਗੇਰੀ ਵਾਹਿਗੁਰੂ ਕਰ ਕੀ ਕੀ ਅਣ ਕੰਦੀ ਜਨ ਧਨ ਨਾ ਲੈ ਸੋਰਠ ਪਾਲ ਤੇਰਾ ਸੋਰਠ ਭੁੱਖੇ ਭਗਤ ਨ ਕੀਜੈ ਜਹ ਮਾਲਾ ਹਉ ਮੰਗੋ ਸੰਤ ਨਰੇਨਾ ਮੈਂ ਨਾਹੀ ਕਿਸੇ ਕਾ ਦੇ ਮਾਧੋ ਕੈਸੀ ਬਣੈ ਤੁਮ ਸੰਗੇ ਆਪਣਾ ਦੇਹੋ ਤਲੇ ਦੋਇ ਸੁਰ ਮੰਗੋ ਚੂਨਾ ਪਾਓ ਕਿਉ ਸੰਗ ਲੋਨਾ ਵਾਹਿਗੁਰੂ ਆਪ ਸਿਰ ਮੰਗੋ ਦਾਲੇ ਮੋਕੋ ਦੋਨੋ ਭਗਤ ਜਵਾ ਵਾਹਿਗੁਰੂ ਕਾਠ ਮੰਗੋ ਜੋ ਪਾਈ ਸਰਾਨਾ ਅਮਰਤ ਲਾਲ ਉਪਰ ਤੋਂ ਮੰਗੋ ਖਿੰਦਾ ਤੇਰੀ ਭਗਤ ਕਰੈ ਜਨ ਖਿੰਦਾ ਨਹੀਂ ਕੀਤਾ ਲੱਭੋ ਇੱਕ ਨਾਉ ਤੇਰਾ ਮੈਂ ਬੱਬੋ ਵਾਹਿਗੁਰੂ ਹੈ ਕਬੀਰ ਮਨ ਮੰਨਿਆ ਮਨ ਮੰਨਿਆ ਤੋ ਐਸੀ ਬਾਣੇ ਤੋਂ ਐਸੀ ਬਾਣੇ ਤੋਂ ਮਨ ਸੰਗੇ ਆਪਣਾ ਦਿਓ ਦੋਰਾ ਲੋਪ ਚੰਡ ਗਾਏ ਗਈ ਸੁਰਬਤ ਗੋ ਦੇਰਾ ਦਾਨਵ ਮਾਰਿਆ ਭੇਖ ਗਰ ਕਿਨੇ ਜਾਤੇ ਪ੍ਰਸੰਨ ਪਾਏ ਹੈ ਮਾਮੁਨ ਦੇਵਨ ਕੇ ਤਪ ਮੈਂ ਸੁਖ ਪਾਵ ਜਗ ਕਰੈ ਇੱਕ ਬਿਦ ਰਹਿ ਭਾਵ ਤਾਪ ਚਲ ਤਾਲ ਮਿਰਦੰਗ ਉਪੰਗਰ ਬਾਬਲੀਏ ਸੁਰ ਸਾਜ ਮਿਲਾ ਕਿਨਰ ਗੰਧਰਵ ਗਾਣ ਕਰੈ ਗਾਣ ਜਾਸ਼ ਅਪਸ਼ਰ ਨਿਰਤ ਦੇਖਾ ਸੰਕਨ ਕੀ ਧੁਨ ਘਟਨ ਕੀ ਕਰ ਬੋਲਣ ਕੀ ਬਰਖਾ ਬਰਖਾਰ ਆਰਤੀ ਕੋਟ ਕਰ ਸੁਰ ਸੁੰਦਰ ਭੇਖ ਪੁਰੰਦਰ ਬਲ ਜਾਵ ਦਾਨ ਦਸ਼ਨ ਦਗ ਪ੍ਰਦਸ਼ਨ ਅਸ਼ਤ ਲਾਵੈ ਹੋਤ ਕੋ ਲਾਲ ਦੇਵਪੁਰੀ ਮਿਲ ਦੇਵਨ ਕੇ ਕੋਲ ਮੰਗਲ ਦੋਹਰਾ ਐਸੀ ਚੰਡ ਪ੍ਰਤਾਪ ਦੇ ਦੇਵਨ ਬਡਿਓ ਪ੍ਰਤਾਪ ਤਿੰਨ ਲੋਕ ਜੈ ਜੈ ਕਰੈ ਸੰਤ ਸਾਹਿਬ ਸਦਕੀ ਕਰਨ ਜਨ ਧਾਰਨ ਤਰਨ ਸ਼ਰਨ ਆ ਜਾ ਗਿਆ ਮੈਂ ਅੰਤ ਗੁਣ ਪਰ ਪਰ ਸ਼ਰਨ ਵਰਨ ਕਰਨ ਕਾਲ ਹੈ ਅਸਰ ਸੰਘਾਰਨ ਅਨੇਕ ਦੁਖ ਜਾਰਨ ਸੁਪਤ ਤੇ ਉਦਾਰਨ ਚੜਾਈ ਦੇ ਪਰ ਲੈ ਕਸ ਬੋਧ ਹੁਣ ਕਦਾਰ ਕਸ ਦੇ ਪਰ ਪਾਇ ਕੋ ਬਨਾਵੇ ਗੰਗ ਮਿਲ ਕੇ ਸੁਦੇ ਬਣ ਬਡਾਈ ਕਰ ਕਾਲ ਕਾਂਦੀ ਹੋ ਜਗ ਮਾਤ ਤੁਕ ਟੁਕ ਟੁਕ ਦਤਨ ਕੁਮਾਰ ਰਾਜ ਤੁਨ ਤਸਰੇ ਸੁਖ ਬਡ ਜਾ ਚਲੀ ਨੂੰ ਜਗ ਤੇ ਰੋਏ
ਦੇਦਾ ਸੀ ਤੇਜ ਰਾਜ ਰੇਖ ਬਾਰ ਬਾਰ ਤਾਹੀ ਪੜਿਓ ਬ੍ਰਹਮ ਕਉ ਚੁੰਗ ਐਸ ਜਸ ਪੁਰ ਰਹਿ ਡੰਡ ਕਾ ਕੋ ਦੀਨ ਲੋਕ ਜਸ ਧਾਰ ਸਾਗ ਨ ਗੰਗਾ ਜੀ ਕੁਆਰ ਤਾਰਨ ਲੋਕ ਉਧਾਰਨ ਭੂਮੈ ਦਤ ਸੰਘਾਰਨ ਚੰਡ ਦੋਏ ਕਾਰਨ ਹੀ ਸਕਲਾ ਕਮਲਾ ਹਰਿ ਅਦਰ ਸੁਤਾ ਜੈ ਤਾਮਸ ਦਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਦ ਗੁਰ ਕਾਲੀ ਪਾਏ ਪਯੋ ਭਗਵਾਨ ਸੁਜਾਗਤ ਜਾ ਜਗ ਜਾ ਕੇ ਕਲਾ ਕਾਲੀ ਪਾਏ ਪਯੋ ਬ੍ਰਹਮਾ ਸ਼ਿਵ ਕਾਲੀ ਪਾਏ ਪਯੋ ਕਾਲੇ ਪਾਏ ਸੁਰਾ ਸੁਗੰਧਰਬ ਜਾ ਛਪ ਜਾਂਗਤ ਸਾ ਔਰ ਸਗਾਲ ਸਭੈ ਬਸ ਗਾਲ ਕੇ ਕੀ ਕਾਲ ਫਿਰ ਕਰੋ ਤਿੰਨ ਤੇ ਮੋਹ ਜਾਏ ਗਰੀਬਨ ਵਾਜਨ ਦੂਸਰ ਭੋਲ ਚਮੋ ਅਮਰੀ ਪ੍ਰਭ ਆਪਣਾ ਭੂਲਣ ਹਾਰ ਕਹੁ ਸੇਵ ਕਰੀ ਤੁਮਰੀ ਤਿੰਨ ਗੇ ਸਭੀ ਗ੍ਰਹਿ ਦੇਖਿਦ ਜਾ ਕਲ ਮੈਂ ਸਭ ਕਾਲ ਕਿਰਪਾਨ ਕਿਪਾਰੀ ਪਜਾਨਕ ਆਜ ਗਯੋ ਮਗਵਾ ਜਿਨ ਕੇ ਡਰ ਬ੍ਰਹਮ ਤੇ ਆਦਿ ਸਭੈ ਪੈ ਤੇਈ ਬਦੈਤ ਪਰਾਇ ਗਏ ਰਨ ਹਾਰ ਨਾਰ ਪਏ ਜੰਬ ਕਰੇ ਜਿਨ ਰਾਸ ਭਏ ਬਨ ਬਾਸ ਗਏ ਸੰਤ ਸਾਏ ਸਦਾ ਜਗ ਮਾਏ ਸੁਸੰਭਨ ਸੰਭ ਬੜੇ ਦੇਵ ਸਵੈ ਮਿਲ ਕਾਇ ਕਢੌਰ ਸਵਾਚਤ ਕੁੰਕਮ ਚੰਦਨ ਤਾ ਚੰਨ ਲੈ ਚੰਨ ਦਾ ਕਪਰ ਦਾ ਚੰਨ ਟੀਕਾ ਸੁਜੰਡ ਕਪਾਲ ਤਾ ਸ਼ਬ ਕੋ ਬਜੋ ਤੈ ਭਾਵ ਗਿਆ ਗਵਨੈ ਮਨ ਮੈ ਲਗ ਮਾਨੋ ਚੰਦਕ ਮੰਡਲ ਮੈਂ ਸੁਭ ਮੰਗਲ ਆਨ ਪਰਵ ਦੇ ਅਸੀਂ ਸਭੈ ਸੁਰਨਾਰ ਸੁਧਾਰ ਕੇ ਆਰਤੀ ਦੀਪ ਜਗਾ ਫੂਲ ਸੁਗੰਧ ਸਵਾਚਤ ਦਾ ਚੰਨ ਚੰਨ ਜੀਤ ਕੋ ਧੂਪ ਜਗਾਏ ਕਸੰਖ ਬਜਾਏ ਕਸੀਸ ਨਵਾਏ ਕਬੈਨ ਹੇ ਜਗ ਮਾਏ ਸਦਾ ਸੁਖਦਾਏ ਤਾ ਸੰਭ ਕੋ ਕਾਏ ਬਡੋ ਸਕਰੇ ਸਾਜ ਸਮਾਜ ਦਾ ਚੰਡ ਸੰਬੋਧ ਮਹਾ ਮਨ ਮਾਏ ਸੂਰ ਸਸੀ ਨਭ ਤਾਪ ਕਤੇ ਜਦ ਆਪ ਤਾਂਤ ਸੁਲੋ ਬੀਜ ਆਕਾਸ਼ ਪ੍ਰਕਾਸ਼ ਬਡਿਓ ਤੈ ਕੀ ਉਪਮਾ ਮਨ ਤੇ ਨ ਧੁਰ ਕਪੂਰ ਮਲੀਨੋ ਧੁਰਵ ਮਾਨੋ ਚੰਡ ਕਹੋ ਦੇਸ਼ ਵਾ ਪਰ ਮੋਏ ਗਿਆ ਸ਼ੁਭ ਕਰ ਮਨ ਤੇ ਕਬੂ ਨਾ ਡਰੂ ਆਰਸੋ ਜਬ ਜਾਏ ਲਰੂ ਨਿਸ਼ਚਾ ਕਰ ਆਪਣੀ ਕਹੋ ਆਪਣੇ ਹੀ ਮਨ ਕਹੋ ਲਾਲ ਚਾਉ ਗੁਣ ਤੋ ਜਬ ਆਪ ਕਿਹਾ ਦਨ ਦਾਨ ਬਣਾ ਕੰਡ ਚਰਿੱਤਰ ਕਵਿਤਨ ਮੈਂ ਬਰਨਿਓ ਸਭੀ ਰਸ ਰਤਨ ਮਾਈ ਹੈ ਏਕ ਤੇ ਕਰ ਸਾਲ ਨਗ ਤੇ ਸਕਲ ਉਪਮਾ ਸੁਨਾਈ ਹੈ ਕੌਤ ਕੇ ਤਤਰੀ ਜਾਏ ਨਵੇ ਤ ਪੜੈ ਸੁਨੈ ਨਾਨ ਸੋਨੇ ਚੈਤਨ ਹੋਰਾ ਗ੍ਰੰਥ ਸਤਸਿਆ ਕੋ ਕਰਿਓ ਜਾ ਸਮੇ ਅਵਰਨ ਕੋ ਇਹ ਨਮਿਤ ਗਮਨੇ ਕਹੇ ਸੋ ਦੇ ਚੰਡ ਕਾ ਦੋਰਾ ਨਮਸਕਾਰ ਸ਼੍ਰੀ ਗੜਗ ਕੋ ਕਰੋ ਸੋਇਤ ਚੇਤਨ ਪੂਰਨ ਕਰੋ ਗ੍ਰੰਥ ਤੁਮ ਤਰਭੰਗੀ ਚੰਦ ਸ਼੍ਰੀ ਕਾਲ ਜੀ ਕੀ ਉਸਤਤ ਹਗ ਕੰਡ ਬੇਹੰਡੰ ਕਲ ਦਲ ਖੰਡੰ ਅਤਰਨ ਮੰਡੰ ਬਰਬੰ ਕੋਈ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਸੁਖ ਸੰਤਾ ਕਰਨੰ ਦੁਰਮਤ ਦਰਨੰ ਕਿਲ ਬੇਕਾਰਨੰ ਕਸ ਜੈ ਜੈ ਜਗਕਾਰਨ ਸ੍ਰਿਸ਼ਟਿ ਉਭਾਰਨ ਮਮ ਪ੍ਰਤਪਾਰਨ ਸ੍ਰੀ ਜੈ ਤੇ ਗੰਗ ਸ੍ਰੀ ਜੈ ਤੇ ਗੰਗ ਸ੍ਰੀ ਜੈ ਤੇ ਸਵਈਆ ਰੋਗਨ ਤੇ ਆਰ ਸੋਗਨ ਤੇ ਜਲ ਜੋਗਨ ਤੇ ਭਉ ਸਤਰ ਅਨੇਕ ਚਲਾਵਤ ਕਾਵਤ ਉਤਨ ਏਕ ਨ ਲਾਗਨ ਰਾਖਤ ਆਪਣ ਕਰ ਦਰ ਪਾਪ ਸਭ ਨਾ ਪੇਟਨ ਪਾਵ
ਔਰ ਕੀ ਬਾਤ ਕਾਂ ਕਹਿ ਤੋ ਸੋ ਸੋ ਪੇਡ ਕੇ ਪਟ ਪਾਏ ਗਏ ਜਬ ਤੇ ਤੁਮਾਰੇ ਤਬ ਤੇ ਕੋ ਅੰਖ ਤਰ ਨਹੀਂ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹਿਮਤ ਸਿਮਰਤ ਸ਼ਾਸਤਰ ਵੇਦ ਸਬੈਬ ਸ੍ਰੀ ਅਸ ਬਾਨ ਕਿਰਪਾ ਤੁਮਾਰੀ ਕਰ ਦੋਰਾ ਸਗਲ ਦੁਆਰ ਕੋ ਛਾੜ ਕੇ ਗਯੋ ਦੁਆਰ ਮੈਂ ਗਏ ਕੀ ਲਾਜ ਅਸ ਸੱਚ ਗੰਡ ਕੇ ਦਰਬਾਰ ਜੀ ਦਰਬਾਰ ਮੈਂ ਤੇਰੂ ਦਰਬਾਰਾ ਸੱਚ ਖੰਡ ਵਸੈ ਨਿਰੰਕਾਰਾ ਲਕਸ਼ਮੀ ਖੜੀ ਤੁਮਰੇ ਦਰਬਾਰਾ ਸਰਬ ਦੇਵਤੇ ਕਰੇ ਨਮਸਕਾਰਾ ਹੁਕਮ ਸਤ ਇੱਕ ਓਂਕਾਰ ਵਾਹਿਗੁਰੂ ਜੀ ਕੀ ਫਤਿਹ ਸਿੱਕਾ ਸਤਿਬਰ ਹਰ ਤੋ ਆਲਮ ਫਸਲੇ ਸੱਚੇ ਸਾਹਿਬ ਅਸਤ ਗੋਬਿੰਦ ਸਿੰਘ ਖੁਦ ਸ਼ਹਿਨਸ਼ਾਹ ਏਕ ਨਾਨਕ ਵਾਹਿਬਸਤ ਦੇਖੋ ਤੇਗ ਫਤਿਹ ਨੁਸਰਤ ਬੇਦ ਰੰਗ ਨਾਨਕ ਗੁਰੂ ਗੋਬਿੰਦ ਸਿੰਘ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ ਸਵਯੰ ਭਵ ਸੋਭੰ ਸਰਬ ਦਾ ਸਰਬ ਜੋ ਦੁਕਾਲੰ ਪਰਨਾਸੀ ਦਯਾਲ ਸਦਾ ਅੰਗ ਸੰਦੇ ਅਭੰਗੰ ਦੁਕਾਲੰ ਪਰਨਾਸੀ ਦਯਾਲ ਸਦਾ ਡਿੱਠੇ ਸਭੇ ਥਾ ਜੀ ਨਹੀਂ ਤੁਧ ਜੇ ਆ ਮਹਾਰਾਜ ਜੀ ਨਹੀਂ ਤੁਧ ਜੇ ਆ ਮਹਾਰਾਜ ਬਦੋ ਪੁਰਖ ਬਿਦਾਤੇ ਬਦੋ ਪੁਰਖ ਤੂੰ ਸੋਹੇ ਆ ਮਹਾਰਾਜ ਤਹਾ ਅਨੂਪ ਰਾਮਦਾਸ ਪੁਰ ਮਹਾਰਾਜ ਹਰ ਹਨਾਨ ਸਪੁਰ ਮਹਾਰਾਜ ਹਰ ਹਨਾਨਕ ਕਸਮਲ ਜਾਏ ਹਰ ਹਨਾਨ ਕਸਮਲ ਜਾਏ ਜੀ ਨਾਇ ਰਾਮਦਾਸ ਸਰ ਮਹਾਰਾਜ ਜੀ ਨਾਇ ਰਾਮਦਾਸ ਸਰ ਮਹਾਰਾਜ ਸਤਿਗੁਰ ਹੋਏ ਜੀ ਦਇਆ ਤਾਂ ਸ਼ਰਧਾ ਪੂਰੀ ਐ ਮਹਾਰਾਜ ਸਤਿਗੁਰ ਹੋਏ ਜੀ ਦਇਆ ਜੀ ਤਾਂ ਦੁੱਖ ਨਾ ਜਾਣੀਐ ਮਹਾਰਾਜ ਸਤਿਗੁਰ ਹੋਏ ਜੀ ਦਇਆ ਤਾਂ ਹਰ ਰੰਗ ਮਾਣੀਐ ਮਹਾਰਾਜ ਸਤਿਗੁਰ ਹੋਏ ਜੀ ਦਇਆ ਤਾਂ ਜਮ ਕਾ ਡਰ ਕਿਹਾ ਮਹਾਰਾਜ ਸਤਿਗੁਰ ਹੋਏ ਜੀ ਦਇਆ ਤਾਂ ਨਾਵ ਨਿਤ ਪਾਈਐ ਮਹਾਰਾਜ ਸਤਿਗੁਰ ਹੋਏ ਜੀ ਦਇਆ ਜੀ ਤਾਂ ਸੱਚ ਸਮਾਈਐ ਮਹਾਰਾਜ ਜਾਚਕ ਮੰਗੈ ਦਾਨ ਮੰਗੈ ਦਾਨੇ ਤੇ ਪਿਆਰਿਆ ਮਹਾਰਾਜ ਦੇਵਨ ਹਾਥ ਦਾਤਾ ਨੀ ਮੈਂ ਨਿਤ ਚਿਤਾ ਮਹਾਰਾਜ ਉੱਠ ਨਾ ਜਾਏ
ਫੁੱਟ ਨਾ ਜਾਏ ਅਤੁੱਲ ਭੰਡਾਰਿਆ ਨਾਨਕ ਸ਼ਬਦ ਅਪਾਰ ਨਾਨਕ ਸ਼ਬਦ ਅਪਾਰ ਸਭ ਕਿਛ ਸਾਰਿਆ ਸਭ ਕਿਛ ਸਾਰਿਆ ਮਹਾਰਾ ਕੀਤਾ ਲੋੜੀਏ ਕੰਮ ਹਰ ਪਿਆਖੀਏ ਮਹਾਰਾ ਅਰਜ ਦੇ ਸਵਾਰ ਕਰ ਦੇ ਉਸ਼ਵਾਰ ਗੁਰ ਸੱਚ ਸਾਖੀਏ ਮਹਾਰਾ ਸੰਤਾਂ ਸੰਗ ਨਿਧਾਨ ਸੰਤਾਂ ਸੰਗ ਨਿਧਾਨ ਚਾਖੀਏ ਮਹਾਰਾ ਤੈ ਪੰਜਨ ਪੰਜਨ ਮਿਹਰਵਾਨ ਦਾਸ ਕੀ ਰਾਖੀਐ ਮਹਾਰਾਜ ਗੁਣ ਗਾਏ ਨਾਨਕ ਹਰ ਗੁਣ ਗਾਏ ਦੀਆ ਲੱਖ ਪ੍ਰਭ ਰਾਖੀਐ ਮਹਾਰਾਜ ਦੀਆ ਲੱਖ ਚੌਦਹ ਲੋਕਾਂ ਛਾਇਆ ਜਸ ਜਗਮਾ ਦੁਰਗਾ ਪਾਠ ਬਣਾਇਆ ਸੱਤੇ ਪੌੜੀਆਂ ਫੇਰ ਨਾ ਜੋਨੀਆਂ ਰਾਜਨੇ ਗਾਇਆ ਦੁਰਗਾ ਪਾਠ ਬਣਾਇਆ ਸੱਤੇ ਪੌੜੀਆਂ ਫੇਰ ਨਾ ਗਾਇਆ ਸਗਲ ਸਮਗਰੀ ਤੁਮਰ ਸੁਤਰਤਾ ਤੁਮ ਤੇ ਹੋਏ ਸੁਗਿਆ ਤੁਮਰੀ ਗਤ ਅਮਿਤ ਤੁਧੀ ਆਗੈ ਅਰਦਾਸ ਮਾਰੀ ਜੀਉ ਪਿੰਡ ਸਭ ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾ ਬੋਲੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਢੱਕ ਪੜਦੇ ਰੱਖ ਲਾਜ ਨਾ ਕਰੀ ਕਿਸੇ ਦੇ ਮਤਾਜ ਗੁਰੂ ਗਰੀਬ ਨਿਵਾਜ ਏਕੋ ਅੰਕਾਰ ਵਾਹਿ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਈ ਅਰਜੁਨ ਹਰ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿਆਵੈ ਧਾਏ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਈ
ਸਤ ਸ੍ਰੀ ਅਕਾਲ ਪੁਰਖ ਜੀ, 96 ਕਰੋੜ ਗੁਰੂ ਖਾਲਸਾ ਜੀ, ਖਾਲਸੇ ਦੇ ਮਾਤਾ ਮਾਤਾ ਸਾਹਿਬ ਦੀਵਾਂ ਜੀ, ਸਭ ਥਾਈ ਹੋਏ ਸਹਾਏ ਆਸਣਾ ਸੰਘਾਸਣਾ ਦੇ ਮਾਲਕ ਗੁਰੂ ਗਰੀਬ ਨਿਵਾਜ, ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਬੋਲੋ ਜੀ। ਸਭ ਥਾਈ ਹੋਏ ਸਹਾਏ ਪੰਜੋ ਪਿਆਰਿਓ, ਚਾਰ ਸਾਹਿਬਜ਼ਾਦਿਓ, ਚਾਲਿਓ ਮੁਗਤਿਓ, ਪੰਜੋ ਵੀਰੋ, ਸਰਬੱਤ ਸ਼ਹੀਦੋ, ਮਰੀਦੋ, ਸਚਿਆਰਿਓ, ਪਿਆਰਿਓ, ਸਭ ਥਾਈ ਹੋਏ ਸਹਾਏ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਬੋਲੋ ਜੀ। ਜਿਨ੍ਹਾਂ ਸ਼ਹੀਦਾਂ ਸਿੰਘਾਂ ਸੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਧ ਬੰਧ ਕਟਵਾਏ, ਉੱਠੀਆਂ ਗੱਲਾਂ ਉਤਰਵਾਈਆਂ, ਤਿੰਨਾਂ ਪਿਆਰਿਆਂ ਸਤਿਆਰਿਆਂ, ਸਰਬੱਤ ਨਿਹੰਗ ਸਿੰਘਾਂ ਜੀ, ਭਯੰਗ ਸਿੰਘਾਂ ਜੀ, ਮਾਈਆਂ ਬੀਬੀਆਂ, ਦਲਾਂ ਪੰਥਾਂ, ਝੰਡਿਆਂ ਪੁੰਗਿਆਂ, ਨਿਸ਼ਾਨਾਂ ਸਰੂਵਰਾਂ, ਗੁਰੂ ਜੀ ਕੇ ਪਾਵਨ ਜੋੜ ਮੇਲਿਆਂ ਦਾ ਧਿਆਨ ਧਰ ਕੇ ਬੋਲੋ ਜੀ। ਸਤਿਗੁਰੂ ਸਾਹਿਬ ਜੀ ਤੋਂ ਵਰੂ ਸਾਏ ਪੰਜ ਤਖ਼ਤ ਚਾਰ ਗੁਰਧਾਮ, ਆਦਿ ਸ਼੍ਰੀ ਨਨਕਾਣਾ ਜੀ ਤੋਂ ਲੈ ਕਰਕੇ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਪ੍ਰਿਅੰਤ ਸਮੂਹ ਗੁਰਦੁਆਰੇ ਗੁਰਧਾਮਾਂ ਦੇ ਦੀਦਾਰ ਦਾ ਧਿਆਨ ਧਰ ਬੋਲੋ ਜੀ। ਪ੍ਰਥਮਾ ਸਰਬੱਤ ਗੁਰੂ ਖਾਲਸਾ ਜੀ ਕੀ ਅਰਦਾਸ, ਸਰਬੱਤ ਗੁਰੂ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ ਨਾਮ ਕੀਤੇ ਆਵੇ, ਕੀਤਿਆ ਮਨਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਤਹਾਂ ਤਹਾਂ ਰੱਖਿਆ ਰਿਆਇਤ, ਦੇਖ ਦੇਖ ਫਤਿਹ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਏ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਰਹਿਤ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਦੇ ਖੁੱਲੇ ਦਰਸ਼ਨ ਦਾਰ ਕਿਰਪਾਲੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਪੰਥ ਮਹਾਰਾਜ, ਸੱਚੇ ਪਾਤਸ਼ਾਹ, ਪੀਰੀਆਂ ਪੀਰੀਆਂ ਦੇ ਮਾਲਕ, ਦੋ ਜਹਾਨ ਵਾਲੀ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਪੁੱਤਰਾਂ ਦੇ ਦਾਨੀ ਧੰਨ ਬਾਬਾ ਬੁੱਢਾ ਸਾਹਿਬ ਜੀ, ਮਹਾਨ ਗੁਰੂ ਕੇ ਸਿੱਖ ਬਾਬਾ ਵਿਧੀ ਚੰਦ ਜੀ, ਗੁਰੂ ਕੇ ਸਪੁੱਤ ਬਾਬਾ ਸ਼੍ਰੀ ਚੰਦ ਜੀ, ਮਹਾਨ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਨੌਦ ਸਿੰਘ ਜੀ, ਭਗਤੀ ਕੀ ਸੂਰਤ, ਗਿਆਨ ਮੇ ਪੂਰਤ, ਪ੍ਰੇਮ ਕੀ ਮੂਰਤ, ਸਹਿ ਭਾਈ ਨੰਦ ਲਾਲ ਜੀ, ਸੱਚੇ ਪਾਤਸ਼ਾਹ ਜੀਓ, ਮਹਾਂਪੁਰਖੋ ਧੰਨ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਆਪ ਜੀ ਦੇ ਦਰ ਕਰਦੇ ਪ੍ਰੀਤਵਾਨ ਸੇਵਕ ਮਹਾਨ ਤਪਸਵੀ ਧੰਨ ਬਾਬਾ ਪਾਲਾ ਸਿੰਘ ਜੀ, ਔਰ ਗੁਰੂ ਕਲਗੀਧਰ ਪਾਤਸ਼ਾਹ ਜੀ, ਆਪ ਜੀ ਦੇ ਤਖ਼ਤ ਸਾਹਿਬ ਦੇ ਉੱਪਰ ਲੰਮਾ ਸਮਾਂ ਕਥਾ ਦੀ ਸੇਵਾ ਕਰਨ ਵਾਲੇ ਵਿਦਿਆ ਗੁਰਦੇਵ ਮਹਾਰਾਜ ਸਾਹਿਬ ਜੀ, ਗਿਆਨੀ ਹਰਦੀਪ ਸਿੰਘ ਜੀ, ਇਹਨਾਂ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਸੱਚੇ ਪਾਤਸ਼ਾਹ ਜੀ ਅੱਜ ਸਾਰਾ ਗੁਰੂ ਕਾ ਖਾਲਸਾ ਇਕੱਠਾ ਹੋਇਆ ਹੈ। ਅੰਮ੍ਰਿਤ ਵੇਲੇ ਤੋਂ ਮਹਾਰਾਜ ਸਾਹਿਬ ਜੀ ਆਸਾ ਜੀ ਦੀ ਵਾਰ ਦੇ ਕੀਰਤਨ ਹੋਏ ਹਨ, ਗੁਰੂ ਗਰੀਬ ਨਿਵਾਜ ਆਸਾ ਜੀ ਦੀ ਵਾਰ ਦੇ ਭੋਗ ਪਏ ਹਨ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਪੁਰਬ ਨੂੰ ਮੁੱਖ ਰੱਖ ਕਰਕੇ 40 ਰੋਜ਼ਾ ਗੁਰਮਤਿ ਸਮਾਗਮ ਪ੍ਰਾਰੰਭ ਕੀਤਾ ਸੀ,
ਪਰ ਸੱਚੇ ਪਾਤਸ਼ਾਹ ਜੀ ਇਹ 60 ਰੋਜ਼ਾ ਆਪ ਜੀ ਦੀ ਕਿਰਪਾ ਨਾਲ ਚੱਲਿਆ ਹੈ। 60 ਦਿਨ ਮਹਾਰਾਜ ਸੁਖਮਨੀ ਸਾਹਿਬ ਜੀ ਦੇ ਜਾਪ ਆਪ ਜੀ ਨੇ ਕਰਵਾਏ ਨੇ। ਗੁਰੂ ਕਿਆਂ ਸਿੰਘਾਂ ਨੇ ਮਨ ਲਾ ਕੇ ਜਨ ਕੋ ਪ੍ਰਭ ਸੰਗੇ ਸੁਨੇਹੋ ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇਰਾ ਸਭ ਕਿਹੋ ਇਹ ਸੰਪਟ ਲਾ ਕੇ ਜਾਪ ਜਪੇ ਨੇ। ਮਹਾਰਾਜ ਆਪ ਜੀ ਦਾ ਹੁਕਮ ਹੈ ਕੋਈ ਕਾਰਜ ਅੜੇ ਇੱਕ ਪਾਠ ਕਰੋ ਆਪ ਜੀ ਪੂਰਿਆਂ ਕਰਦੇ ਹੋ। ਮਹਾਰਾਜ ਸੰਗਤਾਂ ਨੇ ਚਰਨ ਪਰਸੇ ਕਈ ਗੁਰੂ ਕਿਆਂ ਸਿੱਖਾਂ ਨੇ ਪਾਠਾਂ ਦੀ ਸੇਵਾ ਕੀਤੀ ਉਹਨਾਂ ਦੀਆਂ ਕਾਮਨਾਵਾਂ ਆਪਣੇ ਨਾਲੋਂ ਨਾਲ ਹੀ ਪੂਰੀਆਂ ਕੀਤੀਆਂ ਨੇ। ਮਹਾਰਾਜ ਅੱਜ ਭੋਗ ਹੈ 11 ਪਾਠ ਸੱਚੇ ਪਾਤਸ਼ਾਹ ਜੀ ਅਜੇ ਰਹਿੰਦੇ ਨੇ। ਗੁਰੂ ਗਰੀਬ ਨਿਵਾਜ ਆਉਣ ਵਾਲੇ ਦਿਨਾਂ ਵਿੱਚ ਆਪ ਦੀ ਆਗਿਆ ਲੈ ਕੇ ਉਹ ਵੀ ਕੀਤੇ ਜਾਣਗੇ। ਸੱਚੇ ਪਾਤਸ਼ਾਹ ਜੀ ਮਹਾਂਪੁਰਖਾਂ ਦੀ ਯਾਦ ਦੇ ਵਿੱਚ ਅੱਜ ਸੱਚੇ ਪਾਤਸ਼ਾਹ ਜੀ ਇਹ ਜੋੜ ਮੇਲੇ ਮਨਾਏ ਗਏ ਨੇ। ਗ੍ਰੰਥੀ ਸਿੰਘਾਂ ਨੇ ਪਾਠ ਕੀਤੇ ਨੇ ਬੜੀ ਭਾਵਨਾ ਨਾਲ। ਮਹਾਰਾਜ ਪਾਠ ਕਰਦਿਆਂ ਭੁੱਲਾਂ ਹੋ ਜਾਂਦੀਆਂ ਨੇ, ਆਪ ਬਖਸ਼ ਲੈਣਾ। ਆਪ ਜੀ ਨੂੰ ਸੁੰਦਰ ਪਛਾਕੇ ਗ੍ਰੰਥੀ ਸਿੰਘਾਂ ਵਾਸਤੇ ਮਾਇਆ ਹਾਜ਼ਰ ਹੈ, ਮਹਾਰਾਜ ਪ੍ਰਵਾਨ ਕਰਿਓ। ਰਾਗੀ ਸਿੰਘਾਂ ਨੇ ਹਾਜ਼ਰੇ ਲਾਏ ਨੇ, ਇਹਨਾਂ ਦੇ ਹਾਜ਼ਰੇ ਵੀ ਦਰ ਪ੍ਰਵਾਨ ਕਰਿਓ। ਧੰਨ ਬਾਬਾ ਪਾਲਾ ਸਿੰਘ ਜੀ, ਖੁਸ਼ੀਆਂ ਵਰਤਾਇਓ, ਨਗਰ ਖੇੜੇ ਆਬਾਦ ਰੱਖਿਓ। ਮਹਾਰਾਜ ਨੰਗਲੀ ਤੇ ਕਿਰਪਾ ਰੱਖਿਓ, ਖੁਸ਼ੇ ਵਰਤਾਇਓ। ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ। ਮਹਾਰਾਜ ਕੜਾ ਪ੍ਰਸ਼ਾਦ ਦੀਆਂ ਦੇਗਾਂ ਸੱਜ ਕੇ ਹਾਜ਼ਰ ਨੇ, ਆਪ ਜੀ ਕੋ ਭੋਗ ਲੱਗੇ। ਕਰੀ ਪਾਕ ਸਾਲ ਸੋਚ ਪਵਿੱਤਰਾ ਲਾਭ ਭੋਗ ਹਰ ਰਾਏ। ਮਹਾਰਾਜ ਸ਼ਹੀਦੀ ਦੇਗਾਂ ਵੀ ਹਾਜ਼ਰ ਨੇ, ਸ਼ਹੀਦੋ ਸਿੰਘੋ ਆਪ ਜੀ ਨੂੰ ਭੋਗ ਲੱਗੇ, ਆਪ ਜੀ ਪ੍ਰਸੰਨ ਹੋ ਕੇ ਭੋਗ ਲਾਓ, ਅੜੇ ਮੋਰਚੇ ਫਤਿਹ ਕਰੋ। ਮਹਾਰਾਜ ਅਖੀਰਲਾ ਸੁਖਮਨੀ ਸਾਹਿਬ ਜੀ ਦਾ ਜਾਪ ਹੋਇਆ ਹੈ, ਦਾਸ ਦੇ ਪਰਿਵਾਰ ਵੱਲੋਂ ਦਾਸ ਵੱਲੋਂ ਮਹਾਰਾਜ ਸੇਵਾ ਹੋਈ ਹੈ, ਆਪਣੇ ਚਰਨਾਂ ਵਿੱਚ ਪ੍ਰਵਾਨ ਕਰਿਓ। ਗੁਰੂ ਗਰੀਬ ਨਿਵਾਜ ਦਇਆ ਕਰਿਓ, ਦਇਆ ਕਰਿਓ ਮਹਾਰਾਜ, ਖੁਸ਼ੀ ਵਰਤਾਇਓ, ਦੁੱਖਾਂ ਕਲੇਸ਼ਾਂ ਸੰਕਟਾਂ ਤੋਂ ਬਚਾ ਕੇ ਰੱਖਿਓ। ਮਹਾਰਾਜ ਭਜਨ ਬੰਦਗੀ ਦਾ ਪ੍ਰਤਾਪ ਬਖਸ਼ਿਓ, ਨਾਮ ਜਪਾਇਓ, ਭਜਨ ਕਰਾ ਕੇ ਦੇਹ ਸਫਲੀ ਕਰਾਇਓ। ਮਹਾਰਾਜ ਕਿਰਪਾ ਕਰਿਓ, ਇਸ ਵਕਤ ਰੱਬੀ ਹੁਕਮ ਬਖਸ਼ਿਓ। ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਿਓ, ਦਇਆ ਕਰਿਓ। ਔਰ ਜੋ ਸੁਖਮਨੀ ਸਾਹਿਬ ਜੀ ਦੀ ਕਥਾ ਪ੍ਰਾਰੰਭ ਹੋਈ ਸੀ, ਭੋਗ ਤੋਂ ਉਪਰੰਤ ਮਹਾਰਾਜ ਇੱਕ ਸ਼ਬਦ ਰਹਿ ਗਿਆ ਹੈ, ਇਹ ਕਥਾ ਦੀ ਵੀ ਸੰਪੂਰਨਤਾ ਦਾ ਬਲ ਬਖਸ਼ਿਓ। ਨਾਮ ਚੇਤਾਵੇ ਗੁਰੂ ਨਾਨਕ ਨਾਮ ਚੜ੍ਹਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਗਿਆ ਪਈ ਅਕਾਲ ਕੀ ਤਬੀ ਚਲਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨ। ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਿਓ ਚਾਹੇ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਾ ਮਿਲੇਗੇ। ਉੱਠ ਗਈ ਸਭਾ ਮਲੇਸ਼ ਕੀ, ਡਾਂਕਾ ਬਾਜੇ ਫਤਿਹ ਕਾ, ਨਾਨਕ ਗੁਰੂ ਗੋਬਿੰਦ ਸਿੰਘ ਜੀ, ਜਗਮਗ ਜੋਤ ਬਰਾਜ ਰਹੀ, ਖੰਡਾ ਜਾ ਕੇ ਹੱਥ ਮੈਂ, ਸੋ ਹਮਰੀ ਰਚਿਆ ਕਰੇ। ਵਾਹਿਗੁਰੂ ਨਾਮ ਜਹਾਜੈ, ਜੋ ਸ਼ਰਧਾ ਕਰ ਸੇ ਬੰਦੇ ਗੁਰਪਰ, ਜੋ ਸ਼ਰਧਾ ਕਰ ਸੇ ਬੰਦੇ ਗੁਰਪਰ।
ਜੋਜ ਕਰ ਅਗਿਆਵੇ ਨਿਹਾਲ ਹੋ ਜਾਵੇ ਸਤਿਵੇ ਗੁਰ ਭਰਿਆ ਕਾਲ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੋ ਰੱਖ ਲੋ ਬਿਰਧ ਬਾਣੇ ਦੀ ਹਟਿਓ ਜਪਿਓ ਤਪਿਓ ਜੀਤੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਬਾਂਕੀਆਂ ਬਹੁਜਾਂ ਦਿਓ ਮਾਲਕੋ ਸਤਿਗੁਰ ਬਹੁਜਾਂ ਰੱਖਿਓ ਤਿਆਰ ਵਰਤਿਆ ਸੋਢੀ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਖਾਲਸਾ ਜਪੇ ਕਾਰਾ ਕੀ ਆਵੇ ਨਿਹਾਲ ਹੋ ਜਾਵੇ ਬਾਬਾ ਬਾਲਾ ਸਿੰਘ ਜੀ ਦੇ ਮਨ ਨੂੰ ਭਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਰ ਜੀ ਰਹਿ ਇੱਕ ਟੇਕ ਤੂੰ ਲਾਹੇ ਬਡਾਨੀ ਆਸ ਨਾਨਕ ਨਾਮ ਧਿਆਈ ਆ ਕਾਰਜ ਆਵਾ ਰਾਸ ਕਬੀਰ ਸੇਵਾ ਕੋ ਦੋਏ ਭਲੇ ਏਕ ਸੰਤ ਇੱਕ ਰਾਮ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ ਸੁਖ ਹਟਲ ਗੁਰ ਸੇਵੀਆ ਐਨ ਸਹਿਜ ਸੁਭਾਈ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮਦੀ ਨੁਰ ਅਰਸੋਂ ਕੁਰਸੋਂ ਝਟੀਆ ਤੁਦ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਘਰ ਦੂਜਾ ਚੌਪਦੇ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਏ ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੀ ਹਰ ਦਰਸ਼ਨ ਦੇਹੋ ਦਿਖਾਈ ਏਕ ਪਿਤਾ ਏਕ ਸਕੇ ਹਮ ਬਾਰਿਕ ਤੂੰ ਮੇਰਾ ਗੁਰਹਾਏ
ਸੁਣ ਮੀਤਾ ਜਿਉ ਹਮਾਰਾ ਬਲ ਬਲ ਜਾਸੇ ਹਰ ਦਰਸ਼ਨ ਦੇਹੋ ਦਿਖਾਏ। ਸੁਣ ਮੀਤਾ ਧੂਰੀ ਕੋ ਬਲ ਜਾਏ ਇਹੋ ਮਨ ਤੇਰਾ ਭਾਈ ਰਹਾਉ ਪਾਵ ਮਲੋਵਾ ਮਲ ਮਲ ਧੋਵਾ ਇਹੋ ਮਨ ਤੈ ਕੂ ਦੇਸਾ ਸੁਣ ਮੀਤਾ ਹਉ ਤੇਰੀ ਸਰਣਾਏ ਆਇਆ ਪ੍ਰਭ ਮਿਲੋ ਦੇਹੋ ਉਪਦੇਸਾ ਮਾਨ ਨ ਕੀਜੈ ਸਰਣ ਭਰੀਜੈ ਕਰੈ ਸੋ ਭਲਾ ਮਨਾਈਐ ਸੁਣ ਮੀਤਾ ਜਿਉ ਪਿੰਡ ਸਭ ਤਨ ਅਰ ਪੀਜੈ ਇਉਂ ਦਰਸ਼ਨ ਹਰ ਜਿਉ ਪਾਈਐ ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ ਜਨ ਨਾਨਕ ਕੋ ਗੁਰ ਕਿਰਪਾ ਧਾਰੇ ਸਭ ਅਕੁਲ ਨਿਰੰਜਨ ਡੀਠਾ ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ ਜਨ ਨਾਨਕ ਕੋ ਗੁਰ ਕਿਰਪਾ ਧਾਰੇ ਸਭ ਅਕੁਲ ਨਿਰੰਜਨ ਡੀਠਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।